ਸਾਲ ਸੀਗਾ ਉਹ ਆ ਚੁੱਕਿਆ ਸੋ ਬਹੁਤ ਜਲਦ ਸਾਡੀ ਸਟਾਰ ਅਟਰੈਕਸ਼ਨ ਸਾਡੇ ਵਿੱਚ ਹੋਏਗੀ ਅਤੇ ਉਸ ਇੰਤਜ਼ਾਰ ਨੂੰ ਥੋੜ੍ਹਾ ਘਟਾਉਣ ਲਈ ਮਾਈ FM ਤੋਂ ਸਾਡੇ ਨਾਲ ਜੁੜਨਗੇ RJ ਜੱਸੀ ਸੋ ਬਹੁਤ ਜਲਦ ਇਹ ਦੋਨੋਂ ਸ਼ਖਸੀਅਤਾਂ ਸਾਡੇ ਵਿੱਚ ਹੋਣਗੀਆਂ RJ ਜੱਸੀ ਮੈਨੂੰ ਲੱਗਦਾ ਕਿ ਆਡੀਅੰਸ ਅਤੇ ਸਾਡੀ ਸਟਾਰ ਅਟਰੈਕਸ਼ਨ ਵਿੱਚ ਇੱਕ ਕਮਿਊਨੀਕੇਸ਼ਨ ਦਾ ਰੋਲ ਜ਼ਰੂਰ ਪਲੇ ਕਰਨਗੇ ਅਤੇ ਜੇ ਗੱਲ ਕਰੀਏ ਸਤਿੰਦਰ ਸਰਤਾਜ ਦੀ ਤਾਂ ਉਹਨਾਂ ਦੀ ਉਡੀਕ ਤਾਂ ਮੈਨੂੰ ਲੱਗਦਾ ਕਿ ਇੱਥੇ ਬੈਠੇ ਸਾਰੇ CGC ਦੇ ਸਦੱਸਿਆਂ ਨੂੰ ਬੜੇ ਹੀ ਵਿਹੜੇ ਤੋਂ ਸੀਗੀ ਅਤੇ ਅੱਜ ਜਿੱਥੋਂ ਤੱਕ ਵੀ ਨਿਗਾਹ ਜਾ ਰਹੀ ਹੈ ਬਹੁਤ ਹੀ ਸੋਹਣੀ ਮਹਿਫਿਲ ਬਹੁਤ ਹੀ ਸੋਹਣਾ ਮਾਹੌਲ ਦੇਖਣ ਨੂੰ ਮਿਲ ਰਿਹਾ ਸੋ ਪਰਿਵਰਤਨ ਦਾ ਦਿਨ ਹੈ ਇਹ ਸਾਰੀਆਂ ਚੀਜ਼ਾਂ ਬਹੁਤ ਹੀ ਲਾਜ਼ਮੀ ਵੀ ਨੇ ਅਤੇ ਜੇ ਮੈਂ ਗੱਲ ਕਰਾਂ ਇਸ ਸਾਲ ਦੇ ਪਰਿਵਰਤਨ ਦੀ ਇਹ ਸਾਡੇ ਲਈ ਹੋਰ ਵੀ ਖਾਸ ਹੈ ਕਿਉਂਕਿ ਇਹ ਗੁਰਪੁਰਬ ਦੇ ਪਾਵਨ ਦਿਨਾਂ ਦੇ ਦੌਰਾਨ ਮਨਾਇਆ ਜਾ ਰਿਹਾ ਅਤੇ ਸਾਡੀ ਥੀਮ ਵਨ ਫੋਰ ਆਲ ਆਲ ਫੋਰ ਵਨ ਇਹ ਵੀ ਅਸੀਂ ਗੁਰੂ ਨਾਨਕ ਦੇਵ ਜੀ ਦੇ 550ਵੇਂ ਗੁਰਪੁਰਬ ਨੂੰ ਸਮਰਪਿਤ ਕੀਤੀ ਹੈ ਸੋ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਬਹੁਤ ਸਾਰੀਆਂ ਚੰਗੀਆਂ ਯਾਦਾਂ ਇਸ ਵਾਰ ਪਰਿਵਰਤਨ 2019 ਦੇ ਨਾਲ ਜੁੜਨਗੀਆਂ ਬਹੁਤ ਸਾਰੇ ਸਟੂਡੈਂਟਸ ਅੱਜ ਇੱਥੇ ਆਪਣਾ ਸਫ਼ਰ ਸ਼ੁਰੂ ਕਰਨਗੇ ਅਤੇ ਕੁਝ ਸਾਡੇ ਵਰਗੇ ਇੱਥੇ ਆਪਣਾ ਸਫ਼ਰ ਖਤਮ ਵੀ ਕਰਨਗੇ ਬਹੁਤ ਸਾਰੀਆਂ ਯਾਦਾਂ ਲੈ ਕੇ ਜਾਵਾਂਗੇ ਅਤੇ ਮੈਨੂੰ ਲੱਗਦਾ ਕਿ ਇਹ ਦੋ ਦਿਨ ਬੰਦੇ ਨੂੰ ਬਹੁਤ ਕੁਝ ਸਿਖਾ ਦਿੰਦੇ ਨੇ ਇਹ ਸਟੇਜ ਜਿਹੜਾ ਸਾਨੂੰ ਸਾਡੀ ਮੈਨੇਜਮੈਂਟ ਦਿੰਦਾ ਇੱਕ ਮੌਕਾ ਸਾਨੂੰ ਦਿੰਦੇ ਨੇ ਹਰੇਕ ਬੱਚੇ ਨੂੰ ਇੱਕ ਲੈਵਲ 'ਤੇ ਰੱਖ ਕੇ ਇਕੁਐਲਿਟੀ ਦੇ ਬੇਸਿਸ 'ਤੇ ਬਿਨਾਂ ਕਿਸੇ ਭੇਦਭਾਵ ਤੋਂ ਹਰ ਬੰਦੇ ਨੂੰ ਇੱਕ ਮੁਕੰਮਲ ਮੌਕਾ ਦਿੱਤਾ ਜਾਂਦਾ ਇੱਕ ਫੇਰ ਮੌਕਾ ਦਿੱਤਾ ਜਾਂਦਾ ਆਪਣੇ ਆਪ ਨੂੰ ਪ੍ਰੂਫ ਕਰਨ ਦਾ ਆਪਣੀ ਕਲਾ ਦਿਖਾਉਣ ਦਾ ਆਪਣੇ ਪੈਸ਼ਨ ਨੂੰ ਪਰਸਿਊ ਕਰਨ ਦਾ ਸੋ ਕੁਝ ਸ਼ੌਂਕ ਵੀ ਹੁੰਦੇ ਨੇ ਬੰਦੇ ਦੇ ਅਤੇ ਕੁਝ ਚੀਜ਼ਾਂ ਅਸੀਂ ਮਜਬੂਰੀ 'ਚ ਵੀ ਕਰਦੇ ਹਾਂ ਸੋ ਜਿਹੜੇ ਸਟੂਡੈਂਟਸ ਇੱਥੇ ਬੈਠੇ ਹੋਣਗੇ ਉਹ ਜ਼ਰੂਰ ਇਸ ਚੀਜ਼ ਤੋਂ ਅਗਰੀ ਕਰਨਗੇ ਕਿ ਜਿਹੜਾ ਕੁਝ ਅੱਜ ਇੱਥੇ ਹੈ ਉਹ ਸਾਡਾ ਪੈਸ਼ਨ ਹੈ ਅਤੇ ਇਹ ਦੋ ਦਿਨਾਂ ਤੋਂ ਬਿਨਾਂ ਜਿਹੜਾ ਕੁਝ ਹੁੰਦਾ ਉਹ ਸ਼ਾਇਦ ਸਾਡੀ ਜ਼ਿੰਮੇਵਾਰੀ ਹੈ ਸੋ ਦੋਨੋਂ ਪਹਿਲੂ ਨੇ ਜ਼ਿੰਦਗੀ ਦੇ ਦੋਨੋਂ ਚੀਜ਼ਾਂ ਜ਼ਰੂਰੀ ਵੀ ਨੇ ਸੋ ਬਹੁਤ ਹੀ ਜਲਦ ਸਤਿੰਦਰ ਸਰਤਾਜ ਸਾਡੀ ਅਟਰੈਕਸ਼ਨ ਸਾਡੀ ਸਟਾਰ ਅਟਰੈਕਸ਼ਨ ਸਾਡੇ ਵਿੱਚ ਪਹੁੰਚਣਗੇ ਅਤੇ ਉਸ ਸਫ਼ਰ ਨੂੰ ਉਸ ਉਡੀਕ ਨੂੰ ਥੋੜ੍ਹਾ ਘਟਾਉਣ ਲਈ ਮਾਈ FM ਤੋਂ ਸਾਡੇ ਵਿੱਚ ਆਉਣਗੇ RJ ਜੱਸੀ ਜੇ ਮੈਂ RJ ਜੱਸੀ ਬਾਰੇ ਗੱਲ ਕਰਾਂ ਤਾਂ ਇੱਕ ਬਹੁਤ ਹੀ ਰਿਨਾਊਂਡ RJ ਨੇ ਬੈਸਟ ਮੇਲ ਐਂਕਰ ਦਾ ਉਹਨਾਂ ਕੋਲ ਅਵਾਰਡ ਹੈ ਸੋ ਪੰਜਾਬੀ ਮਾਂ ਬੋਲੀ ਦੀ ਵੀ ਇੱਕ ਤਰ੍ਹਾਂ ਉਹ ਸਪੋਰਟ ਕਰਦੇ ਨੇ ਕਿਉਂਕਿ ਪੰਜਾਬੀ ਵਿੱਚ RJ ਮੈਨੂੰ ਲੱਗਦਾ ਕਿ ਇਹਦਾ ਤਾਂ ਮਜ਼ਾ ਹੀ ਹੋਰ ਹੁੰਦਾ ਸੋ ਮੈਨੂੰ ਮੈਂ ਸਮਝ ਸਕਦੀ ਹਾਂ ਤੁਹਾਡੇ ਸਾਰਿਆਂ ਦੀ ਉਡੀਕ ਤੁਹਾਡੇ ਸਾਰਿਆਂ ਦੇ ਮਨਾਂ 'ਤੇ ਜਜ਼ਬਾਤ ਮੈਂ ਸਮਝ ਸਕਦੀ ਹਾਂ ਲੇਕਿਨ ਸਾਨੂੰ ਥੋੜ੍ਹੇ ਜਿਹੇ ਹੋਰ ਵਕਤ ਦੀ ਜ਼ਰੂਰਤ ਹੈ ਕਿਉਂਕਿ ਕਹਿੰਦੇ ਨੇ ਵੀ ਜਿਹੜੀ ਚੀਜ਼ ਜ਼ਿਆਦਾ ਕੀਮਤੀ ਹੁੰਦੀ ਹੈ ਜਿਹੜੀ ਚੀਜ਼ ਜ਼ਿਆਦਾ ਜ਼ਰੂਰੀ ਹੁੰਦੀ ਹੈ ਉਹਦੇ ਲਈ ਇੰਤਜ਼ਾਰ ਕਰਨਾ ਵੀ ਥੋੜ੍ਹਾ ਜ਼ਰੂਰੀ ਹੋ ਜਾਂਦਾ ਹੈ ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਮੈਂ ਬੁਲਾਉਣਾ ਚਾਹਾਂਗੀ ਮਾਈ FM ਤੋਂ RJ ਜੱਸੀ ਨੂੰ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ RJ ਜੱਸੀ ਲਈ ਹੋ ਸੀਨੇ ਵਿੱਚ ਖਿੱਚ ਪਈ ਸਰਤਾਜਾ ਤੇਰੇ ਪਿਆਰ ਨੇ ਆਉਣਾ ਨਹੀਂ ਏ ਹੁਣ ਕਾਬੂ ਦਿਲ ਬੇਕਰਾਰ ਨੇ ਹੋ ਸੀਨੇ ਵਿੱਚ ਖਿੱਚ ਪਈ ਸਰਤਾਜਾ ਤੇਰੇ ਪਿਆਰ ਨੇ ਆਉਣਾ ਨਹੀਂ ਏ ਹੁਣ ਕਾਬੂ ਦਿਲ ਬੇਕਰਾਰ ਨੇ ਕੱਲ ਵੀ ਸੀ ਅੱਜ ਵੀ ਏ ਕੱਲ ਵੀ ਸੀ ਅੱਜ ਵੀ ਏ ਕਹਿੰਦੇ ਰਹਿਣਾ ਸਾਵਾਂ ਨੇ ਹੋ ਜੁਗੋ ਜੁਗ ਜੀ ਸਤਿੰਦਰ ਸਾਡੀਆਂ ਦੁਆਵਾਂ ਨੇ ਹੋ ਜੁਗੋ ਜੁਗ ਜੀ ਸਤਿੰਦਰ ਸਾਡੀਆਂ ਦੁਆਵਾਂ ਨੇ ਇਹ ਦੁਆਵਾਂ ਉਸ ਮਹਿਬੂਬ ਕਲਾਕਾਰ ਦੇ ਲਈ ਨੇ ਉਸ ਨਗੀਨੇ ਦੇ ਲਈ ਨੇ ਜਿਸ ਨੂੰ ਆਪਾਂ ਆਪਣੇ ਦਿਲਾਂ 'ਚ ਥਾਂ ਦਿੱਤੀ ਹੈ ਹਜ਼ੂਰ ਚੰਡੀਗੜ੍ਹ ਗਰੁੱਪ ਆਫ ਕਾਲਜਿਸ ਲਾਂਡਰਾਂ ਦਾ ਇਹ ਵਿਹੜਾ ਜਿੱਥੇ ਪਰਿਵਰਤਨ 2019 ਚੱਲ ਰਿਹਾ ਇੱਕ ਪਰਿਵਰਤਨ ਹੈ ਜਿਹੜਾ CGC ਲਾਂਡਰਾਂ ਲੈ ਕੇ ਆਇਆ ਇੱਕ ਪਰਿਵਰਤਨ ਹੈ ਜਿਹੜਾ ਸਰਤਾਜ ਲੈ ਕੇ ਆਇਆ ਪੰਜਾਬੀ 'ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹ ਪਰਿਵਰਤਨ ਜਿਹੜਾ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ
एक सुचजे काम वाले पासे तोड़दा है। अगर मैं ये कह लां कि बढ़िया घट महफिलां ऐसियां हुंदियां ने, बढ़िया चुनिंदा महफिलां या चुनिंदा इवेंट्स ऐसे हुंदे ने जिथे बिना कलम ते बिना किताब तो भी कुछ सीखण नूं मिल जांदा है। सो ए इवेंट दी ये खासियत है, ए उस महबूब कलाकार दी खासियत है जिसने मुकाम हासिल किया है दिलां च थां बनाउण दा। कहिंदे हर कोई कामयाबी दे लई तड़फदा है, जिहड़ा मेहनत करदा है वह मजबूरियां दे नाल लड़दा है। उड़दे तो हज़ारा कागज़ ने आसमान दे विच, पर पतंग अपनी काबिलियत दे नाल आसमान दे विच खड़दा है हजूर। और वह काबिलियत है साडे नगीने कलाकार दे विच, यानी कि सतेंद्र सरताज दे विच। और मैनू ने गल याद आई, मैं अपने फादर साहब नाल बाजार गया, उत्थे कोई बर्तन लेना सीगा। दुकानदार नूं जाके पुछया कि भाजी ये बर्तन लेना, तो दुकानदार ने वह बर्तन बाकियां नालों महंगा लाया। तो फादर साहब ने कहा यार यही तू महंगा लाई जाना, बाकी दुकानों से तो इतों सस्ता है। तो वह दुकानदार ने कहा यह खुद रंग है इस करके महंगा है जी। चलो जी वह बर्तन उतों ले लिया। मैं फादर साहब ने पूछा कि भी ये खुद रंग की होया, तो फादर साहब ने दसिया कि खुद रंग वो चीज़ जिसका एक अपना ही रंग होंदा, उहदे वर्गा दूजा होर कोई नहीं होंदा। गल ऐथे मुकदी है कि बुलाउणियां तुहाडियां ताड़ियां दे नाल, तुहाडे जोश दे नाल, ओ पंजाब दा खुद रंग कलाकार सतेंद्र सरताज, अगर तुहाडे दिलां तक प्यार उन्होंने मुहब्बत पहुंचे तो ताड़ियां दे नाल आपां स्वागत करते हैं हजूर अज दे इस शाम का, बेहतरीन शाम का। थैंक यू सो मच। लो जी तुहाडे अगे पेश है अज दी ओ बेहतरीन शाम। सत श्री अकाल, आदाब, नमस्ते एंड गुड इवनिंग। आवर गेस्ट परफॉर्मर इज एन इंटरनेशनली नोन सिंगर, best recognized for his well-decorated career in Punjabi music. His stock took a rise after his Hollywood acting debut, depicting Maharaja Daleep Singh in the universally acclaimed motion picture, The Black Prince. The famed poet holds a doctorate in Sufi music and is most widely acknowledged for his spellbinding performances for the thousands that gather at his concerts the world over. His rise can be attributed to the long list of hit songs that date back a decade. However, the Punjabi native has always demonstrated an uncanny ability to transcend cultures. The practicing music professor's reverence for his craft and culture has always been on display in his music, but his recent acceptance by greater audiences have catapulted him to superstardom. His collaborations with Nelly Furtado, Talib Kweli, and other American music stars, combined with his work with Indian cinema queen Shabana Azmi on the film The Black Prince, have elevated this prolific performer to a grander playing field. His distinction of being the first man with a turban to walk the red carpet at Cannes is in keeping with the modesty Sartaj champions. He has worked tirelessly with the United Nations to help raise funds for their fight against human trafficking, alongside cultural royalty like A.R. Rahman, Sonu Nigam, Quincy Jones, President Jimmy Carter, and many more. Today, I bet you will sing and dance with him. Let's welcome him, Satinder Sartaj.
ਜਵਾਬ ਜ਼ੋਰ ਨਾਲ ਦੇਈਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਬੜਾ ਚੰਗਾ ਲੱਗ ਰਿਹਾ ਜੀ। ਇਹ ਜਿਹੜੇ ਪਰਿਵਰਤਨ ਹੋ ਰਹੇ ਨੇ ਸਾਰੇ ਚੰਗੇ ਹੀ ਨੇ, ਜਦੋਂ ਤੋਂ ਵੀ ਹੋ ਰਹੇ ਨੇ। ਔਰ ਓਫੀਸ਼ੀਅਲੀ ਸੀ ਜੀ ਸੀ ਕੈਂਪਸ ਦੇ ਵਿੱਚ ਅਸੀਂ ਪਹਿਲੀ ਵਾਰੀ ਪਰਫੋਰਮ ਕਰ ਰਹੇ ਹਾਂ, ਤੁਹਾਡੇ ਲਈ ਕੀਤਾ ਸੀ ਇੱਕ ਵਾਰੀ, ਬਟ ਉਹ ਆਊਟ ਆਫ ਦਾ ਕੈਂਪਸ ਸੀਗਾ। ਅਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੀ ਮੈਨੇਜਮੈਂਟ ਦਾ, ਸਰਦਾਰ ਸਨਾਮ ਸਿੰਘ ਸੰਧੂ ਸਾਹਿਬ, ਧਾਲੀਵਾਲ ਸਾਹਿਬ, ਉਹਨਾਂ ਦੀ ਮੁਕੰਮਲ ਅਮਲਾ ਜਿਨ੍ਹਾਂ ਨੇ ਉੱਦਮ ਕੀਤਾ ਔਰ ਸਾਨੂੰ ਤੁਹਾਡੇ ਦੀਦਾਰ ਕਰਨ ਦਾ ਮੌਕਾ ਮਿਲਿਆ। ਮੈਂ ਕੋਸ਼ਿਸ਼ ਕਰਾਂਗਾ ਕਿ ਜਿੰਨਾ ਵੀ ਵਕਤ ਤੁਸੀਂ ਸਾਨੂੰ ਨਵਾਜ਼ੋਗੇ ਮੈਂ ਤੁਹਾਡਾ ਇੰਟਰਟੇਨਮੈਂਟ ਕਰ ਸਕਾਂ, ਬਿਕੋਜ਼ ਇੰਟਰਟੇਨਮੈਂਟ ਸਾਡਾ ਪਹਿਲਾ ਧਰਮ ਹੈ ਇੱਕ ਫਨਕਾਰ ਦੇ ਤੌਰ 'ਤੇ। ਬਾਕੀ ਜਿਵ ਜਿਵ ਹੁਕਮ ਤੇ ਵੈ ਤੇ ਵਿਕਾਰ। ਅਤੇ ਹੁਣ ਮੈਨੂੰ ਵੈਸੇ ਸਮਝ ਨਹੀਂ ਆ ਰਹੀ ਕਿ ਮੈਂ ਕਿੱਥੋਂ ਸ਼ੁਰੂ ਕਰਾਂ, ਤੁਸੀਂ ਦੱਸ ਦਿਓ। ਮੈਂ ਅੱਗਿਓਂ ਪਿੱਛੋਂ ਮਸ਼ਵਰੇ ਲੈ ਰਿਹਾ ਕੀ ਕਰੀਏ, ਵੀ ਤੁਸੀਂ ਸਰਵੇ ਕੀਤਾ ਹੋਣਾ ਬੱਚਿਆਂ ਨੂੰ। ਕੋਈ ਅਲੀ ਆਖੇ ਤੇ ਕੋਈ ਵਲੀ ਆਖੇ, ਤੇ ਕੋਈ ਕਹੇ ਦਾਤਾ ਸੱਚੇ ਮਾਲਕਾਂ ਨੂੰ। ਮੈਨੂੰ ਸਮਝ ਨਾ ਆਵੇ ਕੀ ਨਾਮ ਦੇਵਾਂ, ਇਸ ਗੋਲ ਗਲੋਬ ਦਿਆਂ ਚਾਲਕਾਂ ਨੂੰ। ਰੂਹ ਦਾ ਅਸਲ ਮਾਲਿਕ ਉਹੀ ਮੰਨੀਏ ਜੀ, ਜਿਹਦਾ ਨਾਮ ਲਈਏ ਤਾਂ ਸਰੂਰ ਹੋਵੇ, ਅੱਖਾਂ ਖੁੱਲੀਆਂ ਨੂੰ ਸਾਡੇ ਪਿਆਰੇ ਦਿਸਣ। ਇਹ ਅੱਖਾਂ ਬੰਦ ਹੋਵਣ ਤਾਂ ਕਰਤਾਰਪੁਰ ਵਾਲਾ ਹਜ਼ੂਰ ਹੋਵੇ। ਕੋਈ ਗੌਣ ਵੇਲੇ ਤੈਨੂੰ ਯਾਦ ਕਰਦਾ, ਇੱਕ ਨਜ਼ਰ ਤੂੰ ਮਿਹਰ ਦੀ ਮਾਰ ਸਾਈ, ਇਹ ਸਰਤਾਜ ਸੀ ਜੀ ਸੀ ਚ ਬੈਠਾ ਫਰਿਆ ਜਿੱਡੀ ਵੱਡੀ ਤਾਦਾਦ 'ਚ ਤੁਸੀਂ ਹੋ, ਸਾਰਿਆਂ ਨੇ ਤਾਲੀ ਦੇ ਨਾਲ ਤਾਲ ਦੇ ਕੇ ਹਾਜ਼ਰੀ ਲਗਵਾਉਣੀ ਹੈ ਸਭਾ ਦੇ ਭੱਲੇ ਦੀ ਅਰਦਾਸ ਦੇ ਲਈ। ਉਸ ਤੋਂ ਬਾਅਦ ਤੁਹਾਡਾ ਫਰਮਾਇਸ਼ਾਂ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਸਾਈਂ ਵੇ ਬਾਹੋਂ ਫੜ ਬੇੜੇ ਬੰਨੇ ਲਾਈਂ, ਸਾਈਂ ਵੇ ਮੇਰਿਆਂ ਗੁਨਾਹਾਂ ਨੂੰ ਲੁਕਾਈਂ,
साई वे नाल नाल ताड़ियां बजाई साई वे साडी फरियाद तेरे ताई के बाहों फड़ बेड़े बंदे नाई आ मेरे आगो नाहानू लुकाई जी हाजरा हजूर वे तू आई मेरे मस्कीना वल पाई बोल खाक सारा दे तो गई जी मैनू मेरे अंदरों मुकाई अटिकिए ता फड़ के उठाई औखे सौखे राह चो लंघाई अकला नू भी होर चमकाई जी साज रुस गए ता मनाई बाजे नाल वाज भी रड़ाई अकन्नी किसे गीत दी फड़ाई के शायरी च असर वसाई ਅਤਾਲ ਵਿੱਚ ਤੁਰਨਾ ਸਿਖਾਈ ਜੀ ਅਸੀਂ ਸੱਜ ਬੈਠੇ ਚਾਈ ਚਾਈ ਕਿ ਥੋੜ੍ਹੀ ਬਹੁਤੀ ਅਦਾ ਵੀ ਸਿਖਾਈ ਆ ਸੂਫੀਆਂ ਦੇ ਵਾਂਗਰਾਂ ਨਚਾਈ ਜੀ ਰੂਹਾਂ ਨੂੰ ਨਾ ਐਵੇਂ ਤਰਸਾਈ ਜੀ ਘੁੱਟ ਘੁੱਟ ਸਭ ਨੂੰ ਪਿਆਈ ਤੇ ਇਸ਼ਕੇ ਦੇ ਨਸ਼ੇ ਵੀ ਚੜ੍ਹਾਈ ਆ ਜਜ਼ਬੇ ਦੀ ਵੇਲ ਨੂੰ ਵਧਾਈ ਪਰ ਗੁੰਬਦ ਗਰੂਰ ਦੇ ਗਿਰਾਈ ਅੱਗ ਵਾਂਗੂ ਹੌਸਲੇ ਪਖਾਈ ਅੰਬਰਾਂ ਤੋਂ ਸੋਚ ਮੰਗਵਾਈ ਤਾਰਿਆਂ ਦੇ ਦੇਸ ਲੈ ਕੇ ਜਾਈ ਮੇਰਾ ਵਾਲੇ ਮੀਂਹ ਵੀ ਵਰਸਾਈ ਜੀ ਅਕਲਾਂ ਦੇ ਕੜੇ ਨੂੰ ਭਰਾਈ ਜੀ ਹੱਕ ਵਿੱਚ ਫੈਸਲੇ ਸੁਣਾਈ ਤੇ ਲਾਜ ਫਨਕਾਰਾਂ ਦੀ ਬਚਾਈ ਜੀ ਟਿੱਕੀਏ ਤਾਂ ਫੜ ਕੇ ਉਠਾਈ ਕਿ ਸੂਫੀਆਂ ਦੇ ਵਾਂਗਰਾਂ ਨਚਾਈ ਅੱਗੇ ਹੋ ਕੇ ਰਾਹਾਂ ਰੋਸ਼ਨ ਆਈ ਕਿ ਨੇਰਿਆਂ 'ਚ ਪੱਲੇ ਨਾ ਛੁਡਾਈ ਆ ਜ਼ਿੰਦਗੀ ਦੇ ਬੋਝ ਨੂੰ ਚੁਕਾਈ ਤੇ ਫਿਕਰਾਂ ਨੂੰ ਹਵਾ 'ਚ ਉਡਾਈ ਜੀ ਸਾਰੇ ਲੱਗੇ ਦਾਗ ਵੀ ਧੋਆਈ ਕਿ ਬਸ ਪੱਟੀ ਪਿਆਰ ਦੀ ਪੜਾਈ ਆ ਦਿਲਾਂ ਦੇ ਗੁਲਾਬ ਮੈਂ ਹਕਾਈ ਕਿ ਸਿੱਲੇ ਸਿੱਲੇ ਨੈਣਾਂ ਨੂੰ ਸੁਕਾਈ ਆ ਮਾੜਿਆਂ ਦੀ ਮੰਡੀ ਨਾ ਵਿਕਾਈ ਮਿਹਨਤਾਂ ਦੇ ਮੁੱਲ ਵੀ ਪਵਾਈ ਉਹ ਤਰ੍ਹਾਂ ਤੇ ਖੜਿਆਂ ਖੈਰ ਪਾਈ ਜੀ ਦੇਖੀ ਕਿਤੇ ਭੁੱਲ ਹੀ ਨਾ ਜਾਈ ਤੇ ਫਾਸਲੇ ਦੀ ਰੀਕ ਨੂੰ ਮਿਟਾਈ ਆ ਮਾੜੇ ਕੰਮੋਂ ਘੂਰ ਕੇ ਹਟਾਈ ਜੀ ਬੱਚਿਆਂ ਦੇ ਵਾਂਗੂ ਸਮਝਾਈ ਜੀ ਖੋਟਿਆਂ ਨੂੰ ਖਰੇ ਚੋਂ ਮਿਲਾਈ ਤੇ ਲੋਹੇ ਨਾਲ ਪਾਰਸ ਕਸਾਈ ਆਪੇ ਆਵਾਜ਼ ਮਾਰ ਕੇ ਬੁਲਾਈ ਆਪਣੇ ਹੀ ਰੰਗ 'ਚ ਰੰਗਾਈ ਤੋਤੇ ਵਾਂਗੂ ਬੋਲ ਵੀ ਰਟਾਈ ਮੈਂ ਹਰ ਵੇਲੇ ਕਰਾਂ ਸਾਈ ਸਾਈ ਆਤਮਾ ਦਾ ਦੀਵਾ ਵੀ ਜਗਾਈ ਰੂਹਾਨੀ ਕੋਈ ਤਾਰ ਛੇੜ ਜਾਈ ਅਨਹਦ ਨਾਦ ਵੀ ਵਜਾਈ ਮੈਨੂੰ ਮੇਰੇ ਅੰਦਰੋਂ ਮੁਕਾਈ ਟਿੱਕੀਏ ਤਾਂ ਫੜ ਕੇ ਉਠਾਈ ਕੀ ਫੇਰੇ ਮਸਕੀਨਾਂ ਵੱਲ ਪਾਈ ਜੀ ਬਾਹੋਂ ਫੜ ਬੇੜੇ ਬੰਨੇ ਲਾਈ ਜੀ ਸਾਡੀ ਫਰਿਆਦ ਤੇਰੇ ਤਾਈ ਤੇ ਨਾਲ ਨਾਲ ਤਾੜੀਆਂ ਵਜਾਈ ਉਹ ਦੇਖੀ ਕਿਤੇ ਭੁੱਲ ਹੀ ਨਾ ਜਾਈ ਕਿ ਸਾਡੀ ਸੁੱਚੀ ਹਾਜ਼ਰੀ ਲਵਾਈ ਕਿ ਮੇਰਾ ਵਾਲੇ ਮੀਂਹ ਵੀ ਵਰਸਾਈ ਕਿ ਹੱਕ ਵਿੱਚ ਫੈਸਲੇ ਸੁਣਾਈ ਕਿ ਸੱਚੀ ਸਰਤਾਜ ਹੀ ਬਣਾਈ ਥੈਂਕ ਯੂ ਚੰਗਾ ਲੱਗ ਰਿਹਾ ਤੁਹਾਨੂੰ ਸਾਊਂਡ ਠੀਕ ਹੈ ਆਵਾਜ਼ ਸਾਰਿਆਂ ਨੂੰ ਸਿੰਗਾ ਸੁਣ ਰਿਹਾ ਕਲੀਅਰ ਆਡੀਬਲ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਇਹ ਸਾਡਾ ਸਾਊਂਡ ਚੈੱਕ ਸੀ ਠੀਕ ਹੈ ਵੀ ਦੀਪੂ ਕਿੱਥੇ ਡਨ ਠੀਕ ਹੈ ਦੀਪੂ ਬਾਹਰ ਸਾਡੇ ਮੁੰਡਿਆਂ ਦੇ ਨਾਮ ਦੀ ਅਤੇ ਸਾਊਂਡ ਦੇ ਨਾਮ ਦੀ ਕੋਈ ਜ਼ੋਰਦਾਰ ਤਾੜੀ ਮਾਰ ਦਿਓ ਅਤੇ ਹੁਣ ਤੁਹਾਡਾ ਮੈਨੂੰ ਲੱਗਦਾ ਉਸ ਪਾਸੇ ਨੂੰ ਜਾਣਾ ਪੈਣਾ ਸਟੂਡੈਂਟਸ ਵਾਲੇ ਪਾਸੇ
बेकरारियां हुंदियां कीमती जी हासले ना विचों इत्मीनान होवे ओए फिदा सब होंदे तू निसार हो जा यूनू पता लगे ता गुमान होवे दिला हारते सही या पवारते सही इथे हारियां दी उच्ची शान होवे ऐसी आशकी करी सरताज शायरा कोई हैरान होवे ते कुर्बान होवे ऐसी इश्क बाजार दी रीत वेखी लखा साल आए ते रसीद कोई ना जिने इस जहान विच पैर पाया ओदी गमी कोई ना ओदी ईद कोई ना ऐसी इश्क बाजार लखा साल आए ते रसीद कोई ना जिने इस जहान विच पैर पाया ओदी गमी कोई ना ओदी ईद कोई ना इश्क जेही आसान कोई शै भी नहीं इश्क जेहा मुश्किल ते शदीद कोई ना ओए तू अंदर ओई लब सरताज शहरा छड़ बारों मिलन दी उम्मीद कोई ना ये जो दिल फिकारियां च चूर दिसदा इनू पुछो की खट्टे आए दिल परी चो अगों आखू हुण दिल पर चो हुजूर दिसदा जी ये ना करके ही इश्क ते बलण दी वे ये ना करके मोहब्बतां ते नूर दिसदा किथे खड़ा ए सोची सरताज शायरा पेंडा इश्के दा हाले बड़ी दूर दिसदा एहो लुत्फ मोहब्बतां दे वखरे ने जदों दर्द होवे उदों हसीए जी कदे हथां नू खोल के खैर मंगीए कदे चीसां च मुठियां नू कसीए जी आ कदे पत्तियां अगे गाईए नज़्म सारी कदे आपे नू वी ना दुख दसीए जी एही इश्क दा मूल सरताज शायरा महरम जिवें आखे ओवें वसीए जी करके हौसला वे हो जा इको पासे जाता कख बन जा या कमाल बन जा ओ दोहां बेड़ियां विच
ਵੇ ਜਾਂ ਤਾਂ ਹਿਜਰ ਬਣ ਜਾ ਜਾਂ ਵਿਸਾਲ ਬਣ ਜਾ ਕਰਕੇ ਹੌਸਲਾ ਵੇ ਹੋ ਜਾ ਇੱਕੋ ਪਾਸੇ ਜਾਂ ਤਾਂ ਕੱਖ ਬਣ ਜਾ ਜਾਂ ਕਮਾਲ ਬਣ ਜਾਵੇ ਜਾਂ ਤਾਂ ਨੇਰਿਆਂ ਨੂੰ ਸੀਨੇ ਨਾਲ ਲਾ ਲੈ ਜਾਂ ਤਾਂ ਕਿਸੇ ਦੇ ਮੁੱਖ ਦਾ ਜਮਾਲ ਬਣ ਜਾ ਹੋਵੇ ਰਸ਼ਕ ਤੇਰੇ ਤੇ ਸਰਤਾਜ ਸ਼ਾਇਰਾ ਸਰਤਾਜ ਸ਼ਾਇਰਾ ਸਰਤਾਜ ਸ਼ਾਇਰਾ ਹੋਵੇ ਰਸ਼ਕ ਤੇਰੇ ਤੇ ਸਰਤਾਜ ਸ਼ਾਇਰਾ ਲੋਕੀ ਯਾਦ ਰੱਖਣ ਤੋਂ ਮਿਸਾਲ ਬਣ ਜਾ ਐਸੀ ਇਸ਼ਕ ਬਾਜ਼ਾਰ ਦੀ ਰੀਤ ਵੇਖੀ ਦੱਖਾਂ ਸਾਦਾ ਏ ਤੇ ਰਸੀਦ ਕੋਈ ਨਾ ਜਿਹਨੇ ਇਸ ਜਹਾਨ ਵਿੱਚ ਪੈਰ ਪਾਇਆ ਉਹਦੀ ਗਮੀ ਕੋਈ ਨਾ ਉਹਦੀ ਈਦ ਕੋਈ ਨਾ ਇਸ਼ਕ ਜਿਹੀ ਆਸਾਨ ਕੋਈ ਸ਼ੈਦ ਹੀ ਨਹੀਂ ਇਸ਼ਕ ਜਿਹਾ ਮੁਸ਼ਕਿਲ ਤੇ ਸ਼ਦੀਦ ਕੋਈ ਨਾ ਓਏ ਤੂੰ ਅੰਦਰੋਂ ਹੀ ਲੱਭ ਸਰਤਾਜ ਸ਼ਾਇਰਾ ਛੱਡ ਬਾਹਰੋਂ ਮਿਲਣ ਦੀ ਉਮੀਦ ਕੋਈ ਨਾ ਥੈਂਕ ਯੂ ਆਦਰ ਜੀ ਕਹਿੰਦੇ ਜਿੱਥੇ ਜਾਈਏ ਉਸ ਦੇਸ ਵਰਗੇ ਹੋ ਜਾਣਾ ਚਾਹੀਦਾ ਇਹ ਦੋ ਗੀਤ ਤਾਂ ਮੈਂ ਵੈਸੇ ਮਰਜ਼ੀ ਨਾਲ ਗਾ ਗਿਆ ਹੁਣ ਤੁਹਾਡੀ ਵਾਰੀ ਪਿਆਰ ਹੁੰਦਾ ਫੁੱਲਾਂ ਤੋਂ ਮਲੂਕ ਸੋਹਣਿਆ ਦੇਖਿਆ ਜੀ ਇਹਨਾਂ ਦੀ ਨਬਜ਼ ਇਹੀ ਹੈ ਪਰ ਪਿਆਰ ਨਬਜ਼ ਰਹੇ ਚੰਗੀ ਗੱਲ ਹੈ ਹਥਿਆਰ ਨਬਜ਼ ਨਾ ਬਣ ਤੇ ਚੰਗੀ ਗੱਲ ਹੈ ਪਿਆਰ ਹੁੰਦਾ ਫੁੱਲਾਂ ਤੋਂ ਮਲੂਕ ਸੋਹਣਿਆ ਇਹ ਤੁਹਾਡਾ ਟੈਸਟ ਵੀ ਹੈ ਤੁਸੀਂ ਗਾਉਣਾ ਵੀ ਹੈ ਨਾਲ ਮਿਊਜ਼ਿਕ ਡਿਪਾਰਟਮੈਂਟ ਹੈਗਾ ਇੱਥੇ ਜਿਵੇਂ ਹੁੰਦੀ ਮੋਰਨੀ ਦੀ ਕੂਕ ਸੋਹਣਿਆ ਦੂਰ ਕਿਤੇ ਅਲਾਂਤੇ ਵਿੱਚ ਨੱਚਦੀ ਫਿਰੇ ਆਸੀ ਜੀ ਸੀ ਚ ਸੁਣ ਜਾਂਦੀ ਊਕ ਸੋਹਣਿਆ ਸੱਜਣ ਰਾਜ਼ੀ ਹੋ ਜਾਵੇ ਸੱਜਣ ਰਾਜ਼ੀ ਹੋ ਜਾਵੇ ਕਿ ਨਾਲ ਨਾਲ ਗਾਈਦਾ ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਉਹ ਰੌਲਾ ਨਹੀਂ ਪਾਈਦਾ ਪਾਗਲਾ ਇਸ਼ਕ ਹੁੰਦਾ ਹੀਰਿਆਂ ਦੇ ਵਰਗਾ ਉਹ ਜੱਗ ਤੋਂ ਲੁਕਾਈਦਾ ਪਾਗਲਾ ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਉਹ ਰੌਲਾ ਨਹੀਂ ਪਾਈਦਾ ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਉਹ ਰੌਲਾ ਨਹੀਂ ਪਾਈਦਾ ਪਾਗਲਾ ਇਸ਼ਕ ਹੁੰਦਾ ਹੀਰਿਆਂ ਦੇ ਵਰਗਾ ਉਹ ਜੱਗ ਤੋਂ ਲੁਕਾਈਦਾ ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਕਰੋਲਾ ਨਹੀਂ ਪਈਦਾ ਪਾਗਲਾ ਰੌਲੇ ਵਿੱਚ ਹਾਨੀਆਂ ਹਾਨੀਆਂ ਕਿ ਕੋਈ ਮਾਰੂ ਪਾਨੀਆਂ ਤੇ ਕਾਨੀਆਂ ਤੂੰ ਕਰ ਨਾਨਾ ਪਾਨੀਆਂ ਵੀਰਾਨੀਆਂ ਕਰੋਲ ਤੂੰ ਜਵਾਨੀਆਂ ਵੇ ਜਾਨੀਆਂ ਇਹ ਜ਼ਿੰਦਗੀ ਲਸਾਨੀਆਂ ਇਹ ਜ਼ਿੰਦਗੀ ਲਸਾਨੀਆਂ ਇਸ ਨੂੰ ਵੇ ਐਵੇਂ ਨਹੀਂ ਗਵਾਈਦਾ ਇਹ ਜ਼ਿੰਦਗੀ ਲਸਾਨੀਆਂ ਇਸ ਨੂੰ ਵੇ ਐਵੇਂ ਨਹੀਂ ਗਵਾਈਦਾ ਪਾਗਲਾ ਇਸ਼ਕ ਹੁੰਦਾ ਹੀਰਿਆਂ ਲੋਕੀ ਕਿੱਥੇ ਜਾਂਦੇ ਨਜ਼ਾਰੀਆਂ ਕੇ ਤਾਂ ਰਹਿੰਦੇ ਕਰਦੇ ਨਜ਼ਾਰੀਆਂ ਉਹ ਰਾਂਝੇ ਨੇ ਤਾਂ ਮੱਝੀਆਂ ਵਿਚਾਰੀਆਂ
ਸੀਜੀ ਸੀਜ ਰਸਮਾਂ ਉਹ ਸੀਜੀ ਸੀਜ ਰਸਮਾਂ ਨਿਆਰੀਆਂ ਜੀ ਸਰ ਤੋਂ ਲੁਕਾਈ ਦਾ ਉਹ ਸੀਜੀ ਸੀਜ ਰਸਮਾਂ ਨਿਆਰੀਆਂ ਓਏ ਵਿਆਹ ਵੀ ਕਰਾਈ ਦਾ ਕਾਗਰਾ ਇਸ਼ਕ ਹੁੰਦਾ ਹੀਰਿਆਂ ਫੁੱਲਾਂ ਤੋਂ ਮਲੂਕ ਸੋਹਣਿਆ ਦੂਰ ਕਿਤੇ ਜੰਗਲਾਂ ਚ ਨੱਚਦੀ ਫਿਰੇ ਤਦਨ ਧਨ ਤੇਰੀ ਗੱਲਾਂ ਸੱਚੀਆਂ ਪ੍ਰੀਤੀਆਂ ਸਾਹਾਂ ਚ ਤੇਰੇ ਰੱਚੀਆਂ ਪ੍ਰੀਤੀਆਂ ਜਦੋਂ ਵੀ ਕਦੀ ਨੱਚੀਆਂ ਪ੍ਰੀਤੀਆਂ ਕਿਸੇ ਨੂੰ ਕਦੋਂ ਗੱਚੀਆਂ ਪ੍ਰੀਤੀਆਂ ਪਿਆਰ ਤੰਦਾ ਕੱਚੀਆਂ ਪਿਆਰ ਤੰਦਾ ਕੱਚੀਆਂ ਬੇਵਕੂਫਾ ਇਹ ਸਮਾਂ ਨੀ ਪਲਾਈ ਦਾ ਪਾਗਲਾ ਪਿਆਰ ਤੰਦਾ ਕੱਚੀਆਂ ਬੇਵਕੂਫਾ ਇਹ ਸਮਾਂ ਨੀ ਪਲਾਈ ਦਾ ਪਾਗਲਾ ਇਸ਼ਕ ਹੁੰਦਾ ਆਸ਼ਕਾਂ ਦੀ ਜਿੰਦੜੀ ਨੂੰ ਗਾਣਦੀ ਉਹ ਰੂਹ ਤੇਰੀ ਸਦਰਾਂ ਉਹ ਰੂਹ ਤੇਰੀ ਸਦਰਾਂ ਨੂੰ ਪਾਲਦੀ ਵੇ ਦਿਲ ਨੀ ਦੁਖਾਈ ਦਾ ਉਹ ਰੂਹ ਤੇਰੀ ਸਦਰਾਂ ਨੂੰ ਪਾਲਦੀ ਵੇ ਦਿਲ ਨੀ ਦੁਖਾਈ ਦਾ ਪਾਲਣਾ ਇਸ਼ਕ ਹੁੰਦਾ ਹੀ ਸਵਾਦੀ ਏ ਓ
ਉਹ ਵੈਰੀ ਤਾਣਾ ਬੁਣਿਆ ਉਧੇੜਦੇ ਕਿ ਪੁੱਠਾ ਖੂਹਾ ਇਸ਼ਕੇ ਦਾ ਕਿਹੜਦੇ ਕਿ ਆਸਾਂ ਵਾਲੇ ਬੂਹਿਆਂ ਨੂੰ ਪੇੜਦੇ ਤੇ ਐਵੇਂ ਰਹਿੰਦੇ ਗੰਦੀ ਬਾਤੀ ਛੇੜਦੇ ਤੂੰ ਇਹਨਾਂ ਨਾਲ ਗੱਲ ਵੀ ਤੂੰ ਇਹਨਾਂ ਨਾਲ ਗੱਲ ਵੀ ਨਬੇੜਦੇ ਵੇ ਮਸਲਾ ਮੁਕਾਈ ਦਾ ਤੂੰ ਇਹਨਾਂ ਨਾਲ ਸਲਾਮ ਕਹੀਦਾ ਪਾਗਲਾ ਇਸ਼ਕ ਹੁੰਦਾ ਹੀਰਿਆਂ ਦੇ ਵਰਗਾ ਉਹ ਜੱਗ ਤੋਂ ਲੁਕਾਈਦਾ ਰੌਲਾ ਨਹੀਂ ਲੁਕਾਈਦਾ ਪਾਗਲਾ ਰਮ ਜ਼ੁਲ ਕੋਲਵੀ ਮੂਰਖਾ ਦਿਲਾਂ ਦਾ ਬੂਹਾ ਟੋਲਵੀ ਉਹ ਮੂਰਖਾ ਰਾਤਾਂ ਤੋਂ ਭਾਵ ਖੋਲਵੀ ਮੂਰਖਾ ਤੇ ਗੀਤਾਂ ਨੂੰ ਪਰੋਲਵੀ ਮੂਰਖਾ ਤਾੜੀ ਨੂੰ ਜ਼ਰਾ ਮਾਰ ਦੇ ਜਦੋਂ ਸਾਰੇ ਜਣੇ ਤਾਲ ਚ ਤਾੜੀ ਮਾਰਨਗੇ ਕੋਈ ਜਣਾ ਮੇਰੇ ਲਈ ਰਿਕਾਰਡ ਕਰ ਲਿਓ ਤਾਂ ਟੂ ਥ੍ਰੀ ਆਇਆ ਜੀ ਬਿਊਟੀ ਮਿਊਜ਼ਿਕ ਇਹ ਰਮਜ਼ ਲਕੋਲਵੀ ਮੂਰਖਾ ਦਿਲਾਂ ਦਾ ਮੂਹਾ ਟੋਲਵੀ ਉਹ ਮੂਰਖਾ ਰਾਤਾਂ ਤੋਂ ਹਾਂ ਖੋਲਵੀ ਉਹ ਮੂਰਖਾ ਤੇ ਗੀਤਾਂ ਦਿਲ ਪਰੋਲਵੀ ਮੂਰਖਾ ਡੱਗੇ ਨੂੰ ਜ਼ਰਾ ਛੋਲਵੀ ਤੁਹਾਡੀਆਂ ਵੋਟਾਂ ਦੀ ਮੈਂ ਇਲਾਜ ਰੱਖ ਰਿਹਾ ਆ ਫੜ ਲਓ ਯਾਰ ਉਹ ਤੋਂ ਤਸਵੀਰ ਫੜ ਲਓ ਪਲੀਜ਼ ਇਹ ਬਹੁਤ ਔਖਾ ਹੈ ਅੱਛਾ ਹੁਣ ਆਪਾਂ ਇੱਕ ਸੋਫਟ ਗਾਣਾ ਗਾਇਆ ਕਰਨਾ ਇੱਕ ਦੂਸਰਾ ਡਾਂਸ ਵਾਲਾ ਤਾਂ ਕਿ ਮੂਹਰੇ ਸੋਫਿਆਂ ਵਾਲੇ ਵੀ ਬੰਦੇ ਨਾਰਾਜ਼ ਨਹੀਂ ਕਰਨੇ ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਆਂ ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ ਹਾਏ ਜਿਨ੍ਹਾਂ ਨੂੰ ਤੱਕੀਏ ਤੇ ਤੱਕਦੇ ਹੀ ਰਹਿ ਜਾਈਏ ਸੀ ਜੀ ਸੀ ਦੇ ਖਾਸੀ ਚਿਹਰੇ ਹੁੰਦੇ ਆ
ज्यादा होर दसो की हो सकता कुदरत ने भी तारे नाल जोड़े ने सेल्फी जे ना खचाइए ता नेरे हो जांदे पोज बनाइए ता फिर सवेरे हुंदे ने सब तो महंगी हुंदी ये ना सोनिया सोने ताऊंज लो बतेरे हुंदे ने जिनानु तकिए ते तक दे रह जाइए दुनिया ते कुछ खासी चेरे एक पल चैन ना आवे एक पल चैन ना आवे सजना तेरे बिना देखो किन्ने गायक ने थोड़े संत सब हसानू एक पल चैन ना आवे लवली आ दिल कमला डुब डुब जावे कमला डुब डुब जावे सजना तेरे बिना सजना तेरे बिना सजना तेरे बिना ਸਦਕਿਆਂ ਸੁਭਾਨ ਅੱਲਾ ਆਫਰੀਨ ਕੁਰਬਾਨ ਮਰਹਬਾ ਕੀ ਕਹੀਏ ਪਰ ਸੀਰਤ ਵਿੱਚ ਵੀ ਹੋਵੇ ਜੇਕਰ ਸਾਦਗੀ ਫਿਰ ਤਾਂ ਰੋਸ਼ਨ ਚਾਰ ਚੁਫੇਰੇ ਹੁੰਦੇ ਨੇ ਸਭ ਤੋਂ ਮਹਿੰਗੀ ਹੁੰਦੀ ਹੈ ਮਾਸੂਮ तेरे हुंदे ने आज नानू तकिए ते तकते रह जाइए दुनिया ते कुछ खासी तेरे हुंदे ने दूसरे बंदे तैयार है सेकंड ग्रुप रेडी ओलामा इश्क दे अंबरी उड़ारियां सानू प्यार दिया चढ़िया खुमारियां Oh,
इश्क दे अंबरीं उडारियां सानू प्यार दियां जड़ियां खुमारियां सानू प्यार दियां जड़ियां खुमारियां मेरे पैर ना जमीने उत्ते लग दे पैर ना जमीने उत्ते लग दे लखां चश्मे मुहब्बतां दे वग दे राती मिठे मिठे सुफने भी टग दे ना गल मेरे बस दी किसे ऐसिया निगाह पै गए भंगड़े रंग पग्गां दा भी होर गुड़ा हो गया के रंग चुन्नियां दा होर गुड़ा हो गया पानी प्यार वाला सी जी सी नूं तो गया अजे उस दा दीदार मैनू हो गया गल मेरे बस दी रही गल मेरे बस दी रही ऐसियां निगाहां मैनू तक्किया ऐसियां निगाहां मैनू तक्किया तुम्हें दिल लगी भूल जानी पड़ेगी तुम्हें दिल लगी भूल जानी पड़ेगी मोहब्बत की राह लाई ना उदों दी कंगी वाई ना अख लाई ना उदों दी कंगी वाई ना ही दस हुंदी जांदी भी लुकाई ना कहीं नैणा ने समझ उन लाई ना गल मेरे बस दी I'm not
नजर जब नजर से मिलाई मजा जब नजर से मिलाई मजा आ गया तीर वैसा लगा दर्द वैसा लगा चोट दिल पे जो खाई मजा आ गया तेरे रश के कमर पूरे पहली नजर जब नजर से जिसते सवली होवे रब दी निगाह जिसते सवली होवे रब दी निगाह जिसते सवली रब दे चंगा लगा तनु होने का जसते संवली हो मैं रब दी सच्चे इश्क दी रावे हो ਅਗਲੀ ਲਾਈਨ ਗਾਉਣਗੇ ਦੇਖਦੇ ਹਾਂ ਉਹਨੂੰ ਆਉਂਦੀ ਕਿ ਨਹੀਂ ਰੋਮ ਰੋਮ ਚ ਸਤਿੰਦਰ ਹੈ ਵਸਿਆ ਰੋਮ ਰੋਮ ਚ ਸਤਿੰਦਰ ਹੈ ਵਸਿਆ ਮੇਰੀ ਆਪਣੀ ਪਰਾਂਦੀ ਮੈਨੂੰ ਦੱਸਿਆ ਜਦੋਂ ਤੱਕ ਮੈਨੂੰ ਮਿੰਨਾ ਜਿਹਾ ਹੱਸਿਆ ਨਾ ਗੱਲ ਮੇਰੀ ਵਸਦੀ ਰਹੀ ਨਾ ਗੱਲ ਮੇਰੀ ਵਸਦੀ ਰਹੀ ਅੱਗੇ ਐਸੀਆਂ ਨਿਗਾਹਾਂ ਮੈਨੂੰ ਆਹ ਐਸੀਆਂ ਨਿਗਾਹਾਂ ਮੈਨੂੰ ਤੱਕਿਆ ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ ऐसियां निगाहां मैनू तकिया शेर सुफनिया दा सानू अजीज काफी
ए पैर सुफनियां दा। समझ लगी गाने दी? तंदर नंदन नंदन तंदर नंदन तंदर नंदन तेरे वास्ते वे सजना पीड़ाया सी हंडाइया तेरे वास्ते वे सजना पीड़ा असी हंडाइया सरमाए जिंदगी दे सरमाए जिंदगी दे यही दौलता कमाया अजे नू खुद बना के शायर करते ने बख्शी कविता करते ने बख्शी कविता करते ने बख्शी कविता
ਹੋਰ ਦੇ ਨੇ ਅੱਖਰ ਉਤਰੇ ਨਾ ਜੋ ਖੁਮਾਰੀ ਉਸ ਲੋੜ ਦੇ ਮੈਂ ਗੁਰਮੁਖੀ ਦਾ ਬੇਟਾ ਮੈਨੂੰ ਤੋਰ ਦੇ ਨੇ ਅੱਖਰ ਨਾਨਕ ਦੀ ਜੋ ਖੁਮਾਰੀ ਉਸ ਲੋੜ ਦੇ ਨੇ ਅੱਖਰ ਜੀ ਮੈਂ ਗੁਰਮੁਖੀ ਦਾ ਬੇਟਾ ਮੈਨੂੰ ਤੋਰ ਦੇ ਨੇ ਅੱਖਰ ਨਾਨਕ ਦੀ ਜੋ ਖੁਮਾਰੀ ਉਸ ਲੋੜ ਦੇ ਨਾਨਕ ਦੀ ਜੋ ਖੁਮਾਰੀ
ਕੋਈ ਨਹੀਂ ਉੱਧਰ ਨੂੰ ਆਉਂਦੇ ਹਾਂ ਜਿਹੜਾ ਜਿਹੜੀ ਕਾਲਜ ਦੀ ਐਂਥਮ ਆ ਉਹ ਤਾਂ ਗਾ ਲਈਏ ਨੀ ਮੇਰੀ ਹੀਰੀਏ ਨੀ ਮੇਰੀਏ ਫਕੀਰੀਏ ਨੀ ਸੋਹਣੀਏ ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ याद आवे तेरी देखा जदों चंद मैं तू ही दिसे जदों अखा करा बंद मैं मैनू लगे राधा तू ते लाल नंद मैं काश तैनू भी होवां ऐदा पसंद मैं कातों दाखला लवाया पट होनीए तेरी खुशबू नशीली मन मोहनीए मेरी हीरिए फकीरिए नी सोनीए तेरी खुशबू नशीली मन ਪੁੱਛਾਂ ਕੁਝ ਬੋਲੋ ਨੀ ਕਦੋਂ ਆਊ ਮੇਰੀ ਹੀਰ ਭੇਦ ਖੋਲੋ ਨੀ ਤੁਸੀਂ ਜਾਓ ਸੱਚੀ ਜਾਓ ਉਹਨੂੰ ਟੋਲੋ ਨੀ ਜਾ ਕੇ ਸੀ ਜੀ ਸੀ ਦਾ ਕੈਂਪਸ ਫਰੋਲੋ ਨੀ ਓਏ ਉੱਥੇ ਕਿਤੇ ਕੁਲਚੇ ਖਾਂਦੀ ਹੋਣੀ ਏ ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀ ਮੇਰੀ ਹੀਰੀਏ ਫਕੀਰੀਏ ਨੀ ਸੋਹਣੀਏ ਤੇਰੀ ਖੁਸ਼ਬੂ ਨਸ਼ੀਲੀ ਤਾੜੀ ਮਾਰ ਦਿਓ ਅੱਛਾ ਯੂ ਕੈਨ ਮੇਕ ਅ ਐਕਸਪੈਰੀਮੈਂਟ ਇਫ ਯੂ ਕੈਨ ਸਵਿਚ ਔਨ ਦਾ ਲਾਈਟਸ ਆਫ ਯੋਰ ਫੋਨਸ ਐਂਡ ਵੇਵ ਇਨ ਦਾ ਏਅਰ ਲਾਈਕ ਯੂ ਆਰ ਇਨ ਅਡਲਟਸ ਕੌਨਸਰਟ ਸੋ ਆਈ ਮੇ ਮੇਕ ਦਾ ਵੀਡੀਓ ਲਾਈਟ ਔਨ ਕਰ ਲਓ ਜੀ ਜ਼ਰਾ ਥੋੜ੍ਹੀ ਜਿਹੀਆਂ ਜਿਹਨਾਂ ਜਿਹਨਾਂ ਦੇ ਫੋਨ ਚਾਰਜ ਨੇ ਜਿਹਨਾਂ ਨੇ ਗਰਲਫਰੈਂਡ ਲਈ ਸੇਵ ਕਰਨੀ ਹੈ ਬੈਟਰੀ ਉਹ ਰੱਖ ਸਕਦੇ ਨੇ
ready? Done. ਇਸ ਤਿੰਦਰ ਜੋ ਗਾਉਂਦਾ ਇਹਨੂੰ ਗਾਣ ਦੇ, ਇਹ ਤਾਂ ਹੋ ਗਿਆ ਸ਼ੁਦਾਈ ਰੌਲਾ ਪਾਣ ਦੇ, ਬਸ ਪਿਆਰ ਵਾਲੀ ਛੱਤਰੀ ਤੂੰ ਤਾਣ ਦੇ, ਬਾਕੀ ਪ੍ਰਿੰਸੀਪਲ ਜੋ ਕਹਿੰਦੇ ਕਹੀ ਜਾਣ ਦੇ। ਆ ਇਸ ਤਿੰਦਰ ਜੋ ਗਾਉਂਦਾ ਇਹਨੂੰ ਗਾਣ ਦੇ, ਇਹ ਤਾਂ ਹੋ ਗਿਆ ਸ਼ਦਾਈ ਰੌਲਾ ਪਾਣ ਦੇ, ਮੁੰਡੇ ਕੁੜੀਆਂ ਨੂੰ ਬੱਤੀਆਂ ਜਗਾਣ ਦੇ, ਸਾਨੂੰ ਆਪਣੀ ਤਾਂ ਗੱਲ ਸਮਝਾਣ ਦੇ। ਆ ਮੁੜ ਐਡਮਿਸ਼ਨ ਹੀ ਦਵਾ ਲੈ ਬਟ ਹੋਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਣੀਏ, ਮੇਰੀ ਹੀਰੀਏ ਫਕੀਰੀਏ ਨੀ ਸੋਣੀਏ, ਤੇਰੀ ਖੁਸ਼ਬੂ ਨਸ਼ੀਲੀ। Hello, this is CG Silandra. Look at the beauty, look at the enthusiasm and the energy of the audience. Love you. Thank you. Eha. Farmaishan. Da. Assi gaye ghumman te kol jeep si. ਆ ਤੁਹਾਡੇ ਜਿਹੇ ਯਾਰ ਮਿਲੇ ਲੱਗੀ ਸੀਪ ਸੀ, ਵੇਖੀਆਂ ਪਹਾੜਾਂ ਉੱਤੇ ਰੁੱਖ ਝਾੜੀਆਂ, ਤੇ ਮੁੰਡੇ ਸਾਨੂੰ ਵੇਖ ਕਿਉਂ ਨੀ ਮਾਰਦੇ ਤਾੜੀਆਂ, ਕੀ ਕੁੜੀਆਂ ਨੂੰ ਬਾਲੀ ਖੁਸ਼ੀ ਏ। ਅੱਛਾ ਜੀ, ਆਪਾਂ ਇੱਕ ਇੱਕ ਲਾਈਨ ਗਾਉਣੀ ਹੁਣ। ਅਸੀਂ ਗਏ ਘੁੰਮਣ ਤੇ ਕੋਲ ਜੀਪ ਸੀ, ਹੇ ਨੀ ਯਾਰਾਂ ਜਿਹੇ ਯਾਰ ਮਿਲੇ ਲੱਗੀ ਸੀਪ ਸੀ। ਅਸੀਂ ਗਏ ਘੁੰਮਣ ਤੇ ਕੋਲ ਜੀਪ ਸੀ, ਯਾਰਾਂ ਜਿਹੇ ਯਾਰ ਮਿਲੇ ਲੱਗੀ ਸੀਪ ਸੀ, ਦੇਖੀਆਂ ਪਹਾੜਾਂ ਉੱਤੇ ਰੁੱਖ ਝਾੜੀਆਂ, ਬੱਚੇ ਸਾਨੂੰ ਵੇਖ ਮਾਰਦੇ ਸੀ ਤਾੜੀਆਂ, ਉਹ ਕਈ ਚੌਥੇ ਸੂਏ ਟੱਪੇ ਥਾਂ ਲੱਭ ਗਈ, ਜਿਹੜੀ ਅਸੀਂ ਭਾਲਦੇ ਸੀ ਛਾਂ ਲੱਭ ਗਈ, ਉੱਚੀ ਜਿਹੀ ਢਾਬ ਉੱਤੇ ਪਈ ਛੰਨ ਸੀ, ਆ ਗਏ ਨਜ਼ਾਰੇ ਹੋ ਗਈ ਤਨ ਤਨ ਸੀ, ਉੱਥੋਂ ਅਸੀਂ ਬੈਠ ਕੇ ਚੁਫੇਰਾ ਤੱਕਿਆ। ਇਫ ਯੂ ਕੈਨ ਸਵਿਚ ਆਫ ਦੀਸ ਲਾਈਟਸ ਯਾਰ, ਮੈਨੂੰ ਤਾਂ ਤੁਸੀਂ ਦੇਖੇ ਹੋਇਆ, ਮੈਂ ਤੁਹਾਨੂੰ ਦੇਖਣ ਆਇਆ ਹਾਂ ਤੁਗੀ। ਆ ਥੋੜ੍ਹੀਆਂ ਘਟਾ ਦਿਓ, ਇਹਨਾਂ 'ਤੇ ਬੱਤੀਆਂ ਮਾਰੋ ਥੋੜ੍ਹੀਆਂ, ਇਹ ਰੋਸ਼ਨ ਜਮਾਲ ਚਿਹਰੇ ਦੇ ਨੇ। ਉੱਚੀ ਜਿਹੀ ਢਾਬ ਉੱਤੇ ਪਈ ਛੰਨ ਸੀ, ਆ ਗਏ ਨਜ਼ਾਰੇ ਹੋ ਗਈ ਤਨ ਤਨ ਸੀ, ਉੱਥੋਂ ਅਸੀਂ ਬੈਠ ਕੇ ਚੁਫੇਰਾ ਤੱਕਿਆ, ਰੱਬ ਦਾ ਬਣਾਇਆ ਹੋਇਆ ਘੇਰਾ ਤੱਕਿਆ, ਕੋਈ ਕੋਈ ਜਾਂਵਦਾ ਸੀ ਸ਼ਹਿਰ ਵੱਲ ਨੂੰ, ਏ ਆਹਾ ਕੋਈ ਕੋਈ ਜਾਂਵਦਾ ਸੀ ਸ਼ਹਿਰ ਵੱਲ ਨੂੰ, ਕੋਈ ਬੈਠਾ ਸੁਣਦਾ ਹਵਾ ਦੀ ਗੱਲ ਨੂੰ, ਉਹ ਤਿੱਲੇ ਵਾਲੀ ਜੁੱਤੀ ਉੱਤੇ ਧੂੜ ਪੈ ਗਈ, ਆ ਕੰਬਲੀ ਦੀ ਫੰਬੀ ਕੰਡਿਆਂ 'ਚ ਖਹਿ ਗਈ, ਜੰਗਲ 'ਚ ਘੁੰਮਦੇ ਨੂੰ ਖੂੰਡੀ ਲੱਭ ਗਈ, ਮੋਰਨੀ ਦੀ ਕੂਕ ਜਿਵੇਂ ਚੂੰਡੀ ਵੰਡ ਗਈ, ਮੈਨੂੰ ਲੱਗੇ ਬੇਲੇ ਮੱਝੀਆਂ ਮੈਂ ਚਾਰਦਾ, ਉੱਤੇ ਨੂੰ ਨਿਗਾਹਾਂ ਮੌਲਾ ਨੂੰ ਨਿਹਾਰਦਾ, ਉਹ ਕੋਈ ਬੰਨੇ ਪੱਗ ਸਰਤਾਜ ਦੀ ਤਰ੍ਹਾਂ। ਦੀਪੂ, ਇਹਨਾਂ ਦੇ ਲਈ ਮਾਈਕ ਲਾਉਣਾ ਪੈਣਾ ਇੱਕ ਯਾਰ, ਆਡੀਅੰਸ ਮਾਈਕ ਵੀ ਰੱਖਦੇ ਹਾਂ ਅਸੀਂ, ਥੋੜ੍ਹਾ ਜਿਹਾ ਉੱਚੀ ਗਾਇਓ, ਹੈਗਾ ਦਿਓ ਜਰਾ ਮੋਨੀਟਰ, ਇਹਨਾਂ ਨੂੰ ਸੁਣੇ ਨਾ, ਇਹ ਵੀ ਗਾਉਂਦੇ ਆ, ਹੁਣ ਤੁਸੀਂ ਗਾਇਓ। ਕੋਈ ਬੰਨੇ ਪੱਗ ਸਰਤਾਜ ਦੀ ਤਰ੍ਹਾਂ, ਲਾਵੇ ਸਰਪੇਚ ਦਲੀਪ ਸਿੰਘ ਮਹਾਰਾਜ ਦੀ ਤਰ੍ਹਾਂ, ਹੋ ਕੇ ਫੇ ਤਿਆਰ ਫਿਲਮਾਂ ਬਣਾ ਲਈਆਂ,
ਉਹ ਵੱਡੀਆਂ ਕਰਾ ਕੇ ਹਾਲੀਵੁੱਡ ਲਾਲੀਆਂ ਨਾ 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 ਆਉਂਦੇ ਹੋਏ ਹੋਰ ਇੱਕ ਯਾਦ ਸੀ ਜੁੜੀ ਬਾਲਣ ਦੀ ਪੰਡ ਚੁੱਕੀ ਨਿੱਕੀ ਜਿਹੀ ਕੁੜੀ ਛੋਟੀ ਜਿਹੀ ਬਾਂਦੇ ਸੀ ਲਫਾਫਾ ਟੰਗਿਆ ਪੁੱਤੋ ਨੀ ਗਰੀਬਣੀ ਨੇ ਕਿੱਥੋਂ ਮੰਗਿਆ ਅਸੀਂ ਕੋਲੋਂ ਲੰਘੇ ਤਾਂ ਪਿਆਰੀ ਲੱਗੀ ਸੀ ਕੁੱਲ ਕਾਇਨਾਤ ਚੋਂ ਨਿਆਰੀ ਲੱਗੀ ਸੀ ਅਸੀਂ ਜੀ ਪਰੋਕ ਲਈ ਸੀ ਉਸ ਵਾਸਤੇ ਅਸੀਂ ਗੱਡੀ ਰੋਕ ਲਈ ਸੀ ਉਸ ਵਾਸਤੇ ਉਹਨੂੰ ਕੁਝ ਦਿਆਂਗੇ ਜੀ ਇਸ ਵਾਸਤੇ ਪਰ ਉਹ ਗੱਡੀ ਦੇਖ ਰੁਕਦੀ ਉਹ ਡਰ ਗਈ ਸੀ ਪਤਾ ਹੀ ਨਹੀਂ ਲੱਗਿਆ ਕਿੱਧਰ ਗਈ ਸੀ ਪੰਡ ਤੇ ਲਫਾਫਾ ਬੱਚੀ ਸੁੱਟ ਦੌੜ ਗਈ ਸਾਡੀਆਂ ਖਵਾਹਿਸ਼ਾਂ ਲੁੱਟ ਦੌੜ ਗਈ ਦੌੜੀ ਉਹਨੂੰ ਸ਼ਹਿਦ ਲੱਗਿਆ ਇਹ ਉਹੀ ਨੇ ਬੰਦੇ ਜੀ ਦੇ ਖੇਤੋਂ ਚੁੱਕੇ ਨੇ ਮੈਂ ਸੁੱਕੇ ਜਿਹੇ ਡੰਡੇ ਪੁੱਛੋ ਨਾ ਜੀ ਸੀਨੇ ਵਿੱਚ ਛੇਕ ਪੈ ਗਿਆ ਪੁੱਛੋ ਨਾ ਜੀ ਸੀਨੇ ਵਿੱਚ ਛੇਕ ਪੈ ਗਿਆ ਬਾਲਣ ਲਫਾਫਾ ਵੇਖਦਾ ਹੀ ਰਹਿ ਗਿਆ ਹੋ ਪਤਾ ਨਹੀਂ ਸੀ ਕਿੰਨੀਆਂ ਰੀਜਾਨਾ ਚੁੱਕਿਆ ਹੁਣ ਮਰ ਜਾਣੀ ਨੇ ਸਿਰਾ ਤੇ ਸੁੱਟਿਆ ਮੈਨੂੰ ਇੰਜ ਲੱਗੇ ਮੈਥੋਂ ਪਾਪ ਹੋ ਗਿਆ ਮੈਨੂੰ ਇੰਜ ਲੱਗੇ ਮੈਥੋਂ ਪਾਪ ਹੋ ਗਿਆ ਫਿਰ ਸਰਤਾਜ ਚੁੱਪ ਚਾਪ ਹੋ ਗਿਆ ਜਾਂ ਮੈਂ ਆਪਾਂ ਲਾਸਟ ਗਾਣਾ ਗਾਉਣਾ ਸੰਧੂ ਸਾਹਿਬ ਨੂੰ ਪੁੱਛਦੀ ਹਾਂ ਕਦੋਂ ਐਂਡ ਕਰਨਾ ਸ਼ੋਅ ਨੂੰ ਬਹੁਤ ਬਹੁਤ ਸ਼ੁਕਰੀਆ ਸਰਦਾਰ ਸਤਨਾਮ ਸਿੰਘ ਸੰਧੂ ਸਾਹਿਬ ਪ੍ਰੈਜ਼ੀਡੈਂਟ ਰਸ਼ਪਾਲ ਸਿੰਘ ਧਾਰੀਵਾਲ ਸਾਹਿਬ ਅਤੇ ਸਾਰੀ ਔਰਗਨਾਈਜ਼ਿੰਗ ਕਮੇਟੀ ਜਿਹੜੀ CGC ਦੀ ਤੁਹਾਡੇ ਸਾਰੇ ਕੈਂਪਸ ਮਿਲਦਾ ਤਾਂ ਸਾਰੇ ਬੱਚੇ ਆਏ ਆ ਕਿੰਨਾ ਟਾਈਮ ਹੈਗਾ ਭਾਅ ਜੀ ਸਾਡੇ ਕੋਲ ਹੈਗਾ ਨਾ ਹਾਲੇ ਤਾਂ ਮਰਜ਼ੀ ਹੈ ਇੱਥੇ ਕਿਹੜਾ ਕੋਈ ਪ੍ਰਸ਼ਾਸਨ ਦੀ ਚੱਕਰ ਹੈ ਫਿਰ ਠੀਕ ਹੈ ਅੱਛਾ ਪਹਿਲਾਂ ਆਪਾਂ ਉਹ ਗਾਣੇ ਗਾਏ ਜਿਨ੍ਹਾਂ 'ਤੇ ਭੰਗੜਾ ਪੈਂਦਾ ਸੀ ਥੋੜ੍ਹਾ ਬਹੁਤ ਹੁਣ ਅਸੀਂ ਇੱਕ ਉਹ ਗਾਣਾ ਗਾਉਣ ਲੱਗੇ ਹਾਂ ਜਿਹਦੇ 'ਤੇ ਗਿੱਧਾ ਪੈਂਦਾ ਹੁਣ ਕੁੜੀਆਂ ਦਾ ਜ਼ੋਰ ਵੇਖਦੇ ਦੀਪੂ ਲਾਈਟ ਰਹਿਣ ਦੇ ਘਾਟੇ ਹਾਂ ਇਹ ਠੀਕ ਹੈ ਬੱਗੀ ਬੱਗੀ ਕਣਕ ਦੁਆਬੇ ਦੀ ਜਿਹੜੀ ਗਿੱਧਾ ਨਾ ਪਾਵੇ ਰੰਨ ਬੱਗੀ ਬੱਗੀ ਕਣਕ ਦੁਆਬੇ ਦੀ ਜਿਹੜੀ ਗਿੱਧਾ ਨਾ ਪਾਵੇ ਰੰਨ ਗਿੱਧਾ ਨਾ ਪਾਵੇ ਰੰਨ ਬਾਬੇ ਦੀ ਜਿਹੜੀ ਗਿੱਧਾ ਨਾ ਪਾਵੇ ਰੰਨ Oh,
ਸੀ ਆਰ ਸੀ ਨੀ ਮੈਂ ਬੋਲਦਾ ਪਿਆਰ ਨਾ ਆਰ ਸੀ ਆਰ ਸੀ ਨੀ ਮੈਂ ਬੋਲਦਾ ਪਿਆਰ ਨਾ ਬੋਲਦਾ ਜਵਾਈ ਤੇਰਾ ਫਾਰਸੀ ਨੀ ਮੈਂ ਬੋਲਦਾ ਪਿਆਰ ਨਾ ਬੋਲਦਾ ਪਿਆਰ ਨਾਲ ਫਾਰਸੀ ਨੀ ਮੈਂ ਬੋਲਦਾ ਪਿਆਰ ਅੱਜ ਕੱਲ੍ਹ ਤਾਂ ਸਿਆਪਾ ਇਹ ਆ ਕਿ ਕੁੜੀਆਂ ਦਾ ਮੇਕਅਪ ਖਰਾਬ ਹੋ ਜਾਂਦਾ ਉਹ ਕਹਿੰਦੀ ਅਸੀਂ ਨਹੀਂ ਨੋ ਨੋ ਸਾਡੇ ਤਾਂ ਨੇਲਸ ਜਿਹੜੇ ਆਰਟੀਫਿਸ਼ਲ ਲੱਗੇ ਉਹ ਖਰਾਬ ਹੋ ਜਾਣਗੇ ਕਿ ਕੁਛ ਹੀ ਆ ਚੱਕਰ ਆਰਟੀਫਿਸ਼ਲ ਲੈਸ਼ ਉੱਤੇ ਲਾਇਆ ਮਸਕਾਰਾ ਤੇਰੇ ਆਰਟੀਫਿਸ਼ਲ ਲੈਸ਼ ਉੱਤੇ ਲਾਇਆ ਮਸਕਾਰਾ ਪਰ ਦਿਲਾਂ ਨੂੰ ਤਾਂ ਪਾਈ ਜਾਂਦਾ ਹੋਲ ਕੁੜੀਏ ਜਦੋਂ ਅੱਖਾਂ ਮਟਕਾਉਣਾ ਲੱਗਦੀ ਹੈ ਬਾਰ ਵੀ ਦੀ ਡੋਲ ਕੁੜੀਏ ਜਦੋਂ ਅੱਖਾਂ ਮਟਕਾਉਣਾ ਲੱਗਦੀ ਹੈ ਬਾਰ ਵੀ ਦੀ ਡੋਲ ਕੁੜੀਏ ਜਦੋਂ ਅੱਖਾਂ ਮਟਕਾਵੇ ਅਪਰੋਪਰੀਏਟ ਵੈਨਿਊ ਆ ਜਿੱਥੇ ਅਸੀਂ ਇਹ ਐਕਸਪੈਰੀਮੈਂਟ ਕਰ ਸਕਦੇ ਹਾਂ ਇੱਕ ਟੱਪਾ ਕੁੜੀਆਂ ਦਾ ਆ ਉਹ ਪਿੱਛੇ ਗਾਉਣਗੀਆਂ ਇੱਕ ਮੁੰਡਿਆਂ ਦਾ ਉਹ ਪਿੱਛੇ ਗਾਉਣਗੀਆਂ ਤੀਜੇ ਕੁ ਟੱਪੇ 'ਚ ਆਪਾਂ ਵਰਡਿਕਟ ਦੇ ਦੇਣਾ ਕਿ ਹੂ ਇਜ਼ ਦਾ ਵਿਨਰ ਲੇਡੀਜ਼ ਫਸਟ ਬੱਲੇ ਬੱਲੇ ਵੇ ਤੇਰੀ ਮੇਰੀ ਅੱਖ ਨਾ ਰਲੇ ਇਹ ਤਾਂ ਪਹਿਲੇ ਵਿਨਿੰਗ ਸਿਚੁਏਸ਼ਨ 'ਚ ਲੱਗ ਰਹੀਆਂ ਜੀ ਬੱਲੇ ਬੱਲੇ ਵੇ ਤੇਰੀ ਮੇਰੀ ਅੱਖ ਨਾ ਰਲੇ ਉਹ ਕਤੋਂ ਮਾਰਦੇ ਬੇਸ਼ਰਮਾ ਜਿਹੜੇ ਤੇਰੀ ਮੇਰੀ ਅੱਖ ਨਾ ਰਲੇ ਉਹ ਕਤੋਂ ਮਾਰਦੇ ਬੇਸ਼ਰਮਾ ਲਾਜ ਰੱਖ ਲਿਓ ਹੁਣ ਉਹਦਾ ਜਵਾਬ ਦੇ ਰਿਹਾ ਮੁੰਡਾ ਬੱਲੇ ਬੱਲੇ ਨੀ ਆਵਾਂ ਜਾਵਾਂ ਤੇਰੇ ਬਦਲੇ ਟਫ ਕੰਪੀਟੀਸ਼ਨ
बल्ले बल्ले नी आवां जावां तेरे बदले ओ मेरा कम है नी लांड रच कोई आवां जावां तेरे बदले ਦਾ ਸ਼ੌਂਕੀ ਹੋ ਰਾਂਝਾ ਤਾਂ ਮੇਰਾ ਸਹੀਓ ਫੁੱਲਾਂ ਦਾ ਸ਼ੌਂਕੀ ਫੁੱਲਾਂ ਦੀ ਸੇਜ ਵਛਾਉਂਦਾ ਨੀ ਪੱਲਾ ਡੋਰੀਏ ਦਾ ਮਾਰ ਕੇ ਡੋਰੀਏ ਦਾ ਮਾਰ ਕੇ ਜਗਾਉਂਦਾ ਨੀ ਪੱਲਾ ਡੋਰੀਏ ਦਾ ਮਾਰ ਕੇ ਡੋਰੀਏ ਦਾ ਮਾਰ ਕੇ ਜਗਾਉਂਦਾ ਨੀ तू है सनम मेरा प्यार आए मेरा दिल तेरा आशिक कहना पड़ेगा हम बार आए मेरा ओ हो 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 ਕੁੜੀਆਂ ਦੀ ਵਾਰੀ ਬੱਲੇ ਬੱਲੇ ਕੇ ਭੂਆ ਜੀ ਨੇ ਚੰਨ ਟੋਲਿਆ ਬੱਲੇ ਬੱਲੇ ਕੇ ਭੂਆ ਜੀ ਨੇ ਚੰਨ ਟੋਲਿਆ ਅੱਜ ਨੂੰ ਪੱਗ ਬੰਨਣੀ ਨਾ ਆਵੇ ਭੂਆ ਜੀ ਨੇ ਚੰਨ ਟੋਲਿਆ ਅੱਜ ਨੂੰ ਪੱਗ ਬੰਨਣੀ ਬੱਲੇ ਬੱਲੇ ਬਈ ਡੰਗੀ ਹੋਈ ਆਸ਼ਕਾਂ ਦੀ ਬੱਲੇ ਬੱਲੇ ਕੇ ਡੰਗੀ ਹੋਈ ਆਸ਼ਕਾਂ ਦੀ ਆਪੇ ਕੀ ਸਭ ਤਾਂ ਬਹਾਨਾ ਉੱਥੇ ਤਾਂ ਨੀ ਹੀਰ ਕੋਈ ਬਣਾਈ ਮੁੰਡਿਆ ਸੱਚੋ ਸੱਚੀ ਦੱਸੀ ਉੱਥੇ ਤਾਂ ਨੀ ਹੀਰ ਕੋਈ ਬਣਾਈ ਮੁੰਡਿਆ ਜੀ ਥਰਡ ਟਾਈਮ ਆ ਗਿਆ ਇਹ ਤੇ ਡਿਸੀਜ਼ਨ ਹੋ ਜਾਣਾ ਕੁੜੀਓ ਹੋ ਬੱਲੇ ਬੱਲੇ ਕੇ ਹੱਸਦੀ ਦੇ ਦੰਦ ਗਿਣਦਾ ਬੱਲੇ ਬੱਲੇ ਕੇ ਹੱਸਦੀ ਦੇ ਦੰਦ ਗਿਣਦਾ
ਉਸ ਮੁੰਡੇ ਦੇ ਪੁੱਠੇ ਦਿਨ ਆਏ ਹੱਸਦੀ ਤੇ ਦੰਦ ਗਿਣਦਾ ਕਿਹੜੇ ਮੁੰਡੇ ਦੇ ਪੁੱਠੇ ਦਿਨ ਬੱਲੇ ਬੇ ਘਰ ਬਾਰ ਲੈ ਗਈ ਪਟਕੇ ਦੇਖੋ ਜੀ ਹੁਣ ਮੈਂ ਡਿਸੀਜ਼ਨ ਦੇਣਾ ਪੈਣਾ ਦੇਖੋ ਇਸ ਪਾਸੇ ਥੋੜ੍ਹੀ ਜਿਹੀ ਫੇਵਰ ਜ਼ਿਆਦਾ ਆ ਗੁਸਤਾਖੀ ਮਾਫੀ ਚਾਹੁੰਦਾ ਕੁੜੀਆਂ ਕੋਲੋਂ ਬੋਇਸ ਆਰ ਦੀ ਵਿਨਰਸ ਬੱਲੇ ਬੱਲੇ ਕੇ ਘਰ ਬਾਰ ਲੈ ਗਈ ਪਟਕੇ ਸ਼ਾਵਾ ਸ਼ਾਵਾ ਕੇ ਘਰ ਬਾਰ ਲੈ ਗਈ ਪਟਕੇ ਮੈਂ ਯਾਰੀ ਲਾਈ ਸੀ ਕੱਲਾ ਸਮੇਟ ਕਰਕੇ ਘਰ ਬਾਰ ਲੈ ਗਈ ਪਟਕੇ ਮੈਂ ਯਾਰੀ ਲਾਈ ਸੀ ਜਮਾਤਣ ਕਰਕੇ ਬੋਲਦਾ ਪਿਆਰ ਨਾਲ ਬੋਲਦਾ ਪਿਆਰ ਨਾਲ ਫਾਰਸੀ ਨੀ ਮੈਂ ਬੋਲਦਾ ਪਿਆਰ ਨਾਲ ਬੋਲਦਾ ਪਿਆਰ ਨਾਲ ਫਾਰਸੀ ਨੀ ਮੈਂ ਬੋਲਦਾ ਪਿਆਰ ਨਾਲ ਫਿਰ ਚੱਕਰ ਪੈ ਗਿਆ ਚਲੋ ਕਪਲਸ ਲਈ ਗਾਣਾ ਗਾਉਂਦੇ ਹਾਂ ਇਕੱਲਿਆਂ ਇਕੱਲਿਆਂ ਲਈ ਗਾ ਲਿਆ ਪਿਆਰ ਵਧਾਉਂਦੇ ਹਾਂ ਇਹ ਤਾਂ ਪੁੱਛਣ ਦੀ ਜ਼ਰੂਰਤ ਹੀ ਨਹੀਂ ਵੈਸੇ ਕਪਲ ਕਿੰਨੇ ਨੇ ਅੰਡਰਸਟੂਡ ਹੀ ਹੈ ਆਈ ਨੋ ਮੈਂ ਤੇ ਮੇਰੀ ਜਾਨ ਸ਼ੁਦਾਈ ਇੱਕੋ ਜਹੇ ਦੋਵੇਂ ਨਾਦਾਨ ਸ਼ੁਦਾਈ ਇੱਕੋ ਜਹੇ ਮੈਂ ਤੇ ਮੇਰੀ ਜਾਨ ਸ਼ੁਦਾਈ ਇੱਕੋ ਜਹੇ ਦੋਵੇਂ ਨਾਦਾਨ ਸ਼ੁਦਾਈ ਇੱਕੋ ਜਹੇ ਅਸੀਂ ਲੜ ਵੀ ਲੈਂਦੇ ਹਾਂ ਪਰ ਛੇਤੀ ਬੋਲੀਦਾ ਅਸੀਂ ਮੰਨਣੇ ਅਤੇ ਮਨਾਉਣ ਦਾ ਮੌਕਾ ਟੋਲੀਦਾ ਜਿਉਂ ਹਿੰਦ ਤੇ ਪਾਕਿਸਤਾਨ ਸ਼ੁਦਾਈ ਇੱਕੋ ਜਹੇ ਦੋਵੇਂ ਨੇ ਨਾਦਾਨ ਸ਼ੁਦਾਈ ਇੱਕੋ ਜਹੇ ਮੈਂ ਤੇ ਮੇਰੀ ਜਾਨ ਮੈਂ ਤੇ ਮੇਰੀ ਜਾਨ ਓ ਮੈਂ ਤੇ ਮੇਰੀ ਜਾਨ ਸ਼ੁਦਾਈ ਇੱਕੋ ਜਹੇ ਦੂਰੋਂ ਹੀ ਗੱਲ ਕਰ ਲੈਂਦੇ ਹਾਂ
ਅਸੀਂ ਪਾਕ ਮੁਹੱਬਤ ਨੂੰ ਹੀ ਮਜ਼ਹਬ ਕਹਿੰਦੇ ਆ ਇੱਕ ਦੀਨ ਦੂਜਾ ਈਮਾਨ ਸ਼ੁਦਾਈ ਇੱਕੋ ਜਹੇ ਦੋਵੇਂ ਯਾਨਾਂ ਦਾ ਨਸ਼ੋਦਾਈ ਇੱਕੋ ਜਹੇ ਮੈਂ ਤੇ ਮੇਰੀ ਜਾਨ ਮੈਂ ਤੇ ਮੇਰੀ ਜਾਨ ਓ ਮੈਂ ਤੇ ਮੇਰੀ ਜਾਨ ਸ਼ੁਦਾਈ ਇੱਕੋ ਜਹੇ ਦੋਵੇਂ ਯਾਨਾਂ ਦਾ ਨਸ਼ੋਦਾਈ ਇੱਕੋ ਜਹੇ ਅਸੀਂ ਇੱਕ ਦੂਜੇ ਨੂੰ ਦੱਸ ਕੇ ਡਾਕਾ ਮਾਰੀਦੇ ਅਸੀਂ ਨੀਂਦਾਂ ਲੁੱਟ ਕੇ ਰਾਤ ਨੂੰ ਚੰਦ ਨਿਹਾਰੀਦੇ ਇੱਕ ਚੋਰ ਦੂਜਾ ਦਰਬਾਨ ਸ਼ੁਦਾਈ ਇੱਕੋ ਜਹੇ ਦੋਵੇਂ ਦੇਣਾ ਦਾਨ ਸ਼ੁਦਾਈ ਇੱਕੋ ਜਹੇ ਮੈਂ ਤੇ ਮੇਰੀ ਜਾਨ ਮੈਂ ਤੇ ਮੇਰੀ ਜਾਨ ਓ ਮੈਂ ਤੇ ਮੇਰੀ ਜਾਨ ਸ਼ੁਦਾਈ ਇੱਕੋ ਜਹੇ ਸਾਡੇ ਰੱਬ ਵੱਲੋਂ ਹੀ ਇੱਕੋ ਜਿਹੇ ਮਿਜ਼ਾਜ ਬਣੇ ਅਸੀਂ ਇੱਕ ਦੂਜੇ ਦੀਆਂ ਰੂਹਾਂ ਦੇ ਸਰਤਾਜ ਬਣੇ ਸਾਡੇ ਰੱਬ ਵੱਲੋਂ ਹੀ ਇੱਕੋ ਜਿਹੇ ਮਿਜ਼ਾਜ ਬਣੇ ਅਸੀਂ ਇੱਕ ਦੂਜੇ ਦੀਆਂ ਰੂਹਾਂ ਦੇ ਸਰਤਾਜ ਬਣੇ ਅਸੀਂ ਇੱਕ ਦੂਜੇ ਦੀ ਸ਼ਾਨ ਸ਼ੁਦਾਈ ਇੱਕੋ ਜਹੇ ਦੋਵੇਂ ਯਾਨਾਂ ਦਾ ਨਸ਼ੋਦਾਈ ਇੱਕੋ ਜਹੇ ਮੈਂ ਤੇ ਮੇਰੀ ਜਾਨ ਮੈਂ ਤੇ ਮੇਰੀ ਜਾਨ ਓ ਮੈਂ ਤੇ ਮੇਰੀ ਜਾਨ ਨਸ਼ੋਦਾਈ ਇੱਕੋ ਜਹੇ ਓ ਦੱਸ ਹਾੜਦਾ ਦੁਪਹਿਰਾ ਕਿੱਥੇ ਹਾੜਦਾ ਦੁਪਹਿਰਾ ਕਿੱਥੇ ਦਸ ਹਾੜ ਦਾ ਦੁਪਹਿਰਾ ਕਿੱਥੇ ਕੱਟੀਏ ਬਾਬੇ ਬੁੱਲੇ ਦੇ ਪੰਜਾਬ ਦੀ ਜੱਟੀਏ ਹਾੜ ਦਾ ਦੁਪਹਿਰਾ ਕਿੱਥੇ ਕੱਟੀਏ ਬਾਬੇ ਬੁੱਲੇ ਦੇ ਪੰਜਾਬ ਦੀ ਜੱਟੀਏ ਅਸੂਹ ਬੱਤ ਇਸ਼ਕੇ ਦੇ ਨਾਲ ਸਪੱਟੀਏ ਬੱਤ ਇਸ਼ਕੇ ਦੇ ਨਾਲ ਸਪੱਟੀਏ ਕਦੋਂ ਕੁ ਮੰਜ਼ੂਰ ਹੋਣਗੇ ਤੇ ਵਾਸਲੇ ਵੀ ਦੂਰ ਹੋਣਗੇ ਹਾੜ ਦਾ ਦੁਪਹਿਰਾ ਕਿੱਥੇ ਕੱਟੀਏ ਥੋੜੀ ਤਾੜੀ ਤੂੜੀ ਮਾਰ ਤੇਰੇ ਨੀ ਕਰਾਰਾ ਮੈਨੂੰ ਪੱਟਿਆ ਆ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ ਉਹ ਗੱਲ ਕਰ ਲੋਕੀ ਪਾਉਣ ਵੇ ਕਹਾਣੀਆਂ ਉਹ ਗੱਲ ਕਰ ਲੋਕੀ ਪਾਉਣ ਵੇ ਕਹਾਣੀਆਂ ਠੋਕਰਾਂ ਨਾ ਮਾਰ ਸਾਥੋਂ ਚੱਲੀਆਂ ਨੀ ਸਾਡੀ ਝੋਲੀ ਹੋ ਕੇ ਖਾਂਦੀ ਖੜਾ ਦਰ ਤੇ ਸਵਾਲੀ ਨਾਲੇ ਯਮਲਾ ਬਣਾ ਕੇ ਪਰਾਂ ਸੱਟਿਆ ਤੇਰੇ ਨੀ ਕਰਾਰਾ ਮੈਨੂੰ ਪੱਟਿਆ ਤੇਰੇ ਨੀ ਕਰਾਰਾ ਮੈਨੂੰ ਪੱਟਿਆ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ ਤੇਰੇ ਨੀ ਕਰਾਰਾ ਮੈਨੂੰ ਪੱਟਿਆ ਉਹ ਦਿੱਤੇ ਰੱਬ ਨਜ਼ਰਾਨੇ ਨੀ ਵੇਖੀ ਨਾ ਗਵਾਲੀ ਕਿਧਰੇ ਔਖੇ ਮਿਲਦੇ ਦੀਵਾਨੇ ਨੀ ਉਹ ਫੇਰ ਪਾਰ ਚੱਕ ਹੋਣਾ ਨਹੀਂ ਚੱਕ ਹੋਣਾ ਨਹੀਂ ਉਹ
ਪਰ ਚੱਕ ਹੋਣਾ ਨੀ ਵਿਆਜ ਦਾ ਮੁੱਲ ਹੋਣਾ ਪੈਣਾ ਇਸ ਤਾਜ ਦਾ ਹੈਗਾ ਰੱਬ ਨੂੰ ਖਿਆਲ ਸਾਡੀ ਲਾਜ ਦਾ ਰੱਬ ਨੂੰ ਖਿਆਲ ਸਾਡੀ ਲਾਜ ਦਾ ਨੀ ਫੈਸਲੇ ਜ਼ਰੂਰ ਹੋਣਗੇ ਸ਼ਾਇਰ ਮਸ਼ਹੂਰ ਹੋਣਗੇ ਹਾੜਦਾ ਤਾਂ ਪੈਰਾਂ ਕਿੱਥੇ ਕੱਟੀਏ ਬਾਬੇ ਬੁੱਲੇ ਦੇ ਪੰਜਾਬ ਦੀ ਹਾੜਦਾ ਤਾਂ ਪੈਰਾਂ ਕਿੱਥੇ ਕੱਟੀਏ ਬਾਬੇ ਬੁੱਲੇ ਦੇ ਪੰਜਾਬ ਦੀ ਏ ਜੱਟੀਏ ਅਸੂਹੇ ਪੱਤ ਵਿਸ਼ਕੇ ਦੇ ਨਾਜ਼ਾ ਪੱਤ ਵਿਸ਼ਕੇ ਦੇ ਨਾਜ਼ਾ ਪੱਟੀਏ ਕਦੋਂ ਕੁ ਮਨਜ਼ੂਰ ਹੋਣਗੇ ਦੇ ਵਾਸਲੇ ਵੀ ਦੂਰ ਹੋਣ ਭਾਜੀ ਤੁਹਾਡੀ ਤਾਂ ਨਹੀਂ ਕੋਈ ਫਰਮਾਇਸ਼ ਸਤਨਾਮ ਭਾਜੀ ਅੱਛਾ ਜੀ ਇਹ ਦੋਨੋਂ ਕਾਰਨ ਅੱਛਾ ਇਹ ਪ੍ਰਿੰਸੀਪਲ ਸਾਹਿਬ ਸੋਰੀ ਪ੍ਰੈਜ਼ੀਡੈਂਟ ਸਾਹਿਬ ਦੀ ਫਰਮਾਇਸ਼ ਹੈ ਜਾਂ ਮੈਂ ਗਾ ਕੇ ਜਾਊਂਗਾ ਭਾਵੇਂ ਬੱਤੀਆਂ ਬੁੱਝ ਜਾਣ ਘਬਰਾਏ ਹੁਣ ਡੋਂਟ ਵਰੀ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ ਇਹ ਜੇ ਗਾਣਾ ਤੁਸੀਂ ਸਾਰਿਆਂ ਨੇ ਸੁਣਿਆ ਤੇ ਚੰਗਾ ਲੱਗਿਆ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਕਿਉਂਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ ਅਤੇ ਜਦੋਂ ਪਰਮਾਤਮਾ ਤੁਹਾਨੂੰ ਨੌਕਰੀਆਂ ਦਿਲਵਾਏਗਾ ਚੰਗੇ ਪੈਸੇ ਕਮਾਏਗਾ ਅਤੇ ਫਿਰ ਹਮਾਇਤ ਜ਼ਰੂਰ ਕਰ ਦਿਓ ਕਿਸੇ ਗਰੀਬ ਗੁਰਬੇ ਦੀ ਕਿਸੇ ਸੜਕ 'ਤੇ ਮੈਨੂੰ ਰੋਟੀ ਰਿਸਕ ਦੇ ਦਿਆ ਕਰੋ ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਵੈਲਥ ਓਰੀਜਨਲੀ ਵੈਲਥ ਤਾਂ ਇਹੀ ਹੈ ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ ਜਿਨੀ ਹੱਥੀ ਮੰਗੀਆਂ ਦੋਵਾਂ ਉਹੀ ਹੱਥ ਅੱਜ ਸੁੱਖ ਨਾਲ ਦਾਨ ਦੇਣ ਵਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਜਿਨੀ ਹੱਥੀ ਮੰਗੀਆਂ ਦੋਵਾਂ ਉਹੀ ਹੱਥ ਅੱਜ ਸੁੱਖ ਨਾਲ ਦਾਨ ਦੇਣ ਵਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਰੱਬ ਨੇ ਸੁਖਾਲੇ ਕਰਦੇ ਐਸਾ ਬੂਹਾ ਖੁੱਲਿਆ ਖੜਾਕ ਹੋਇਆ ਨਾ ਨੂਰ ਦੀਆਂ ਲਾਟਾਂ ਵੱਲ ਝਾਕ ਹੋਇਆ ਨਾ ਜਦੋਂ ਸੱਭੇ ਮਾਨਸ ਕੀ ਜਾਤ ਜਾਪਦੇ ਕਿੱਦਾਂ ਕਹੀਏ ਆਪਾਂ ਸਾਡਾ ਪਾਕ ਹੋਇਆ ਨਾ ਜਦੋਂ ਤੱਕ ਚੌਧਰੀ ਤੋਂ ਚਾਕ ਹੋਇਆ ਨਾ ਰਾਂਝੇ ਦਾ ਵੀ ਹੀਰ ਨਾਲ ਸਾਕ ਹੋਇਆ ਨਾ ਜਿਹੜਾ ਸੁੱਚੀ ਆਸ਼ਕੀ ਚ ਖਾਕ ਹੋਇਆ ਨਾ ਜੀ ਰਹਿਮਤਾਂ ਵੀ ਉਹਦੇ ਵੱਲੋਂ ਟਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਜਿੰਨੀ ਹੱਥੀ ਮੰਗੀਆਂ ਦੁਆਵਾਂ ਉਹੀ ਹੱਥ ਅੱਜ
ਪੌਣਾ ਦੇ ਆ ਬੁੱਲਿਆਂ ਤੋਂ ਬਾਤੇ ਉੱਡ ਗਈ ਰੂਹਾਂ ਵਿੱਚੋਂ ਮਹਿਕਦੀ ਸੁਗਾਤ ਉੱਡ ਗਈ ਚੌਹਾਂ ਪਾਸੇ ਬਲਦੇ ਨੇ ਲੱਖ ਸੂਰਜੇ ਜ਼ਿੰਦਗੀ ਚੋਂ ਕਾਲੀ ਬੋਲੀ ਰਾਤ ਉੱਡ ਗਈ ਵਿੱਚੋਂ ਮਹਿਕਦੀ ਸੁਗਾਤ ਉੱਡ ਗਈ ਚੌਹਾਂ ਪਾਸੇ ਪਲਦੇ ਨੇ ਲੱਖ ਸੂਰਜੇ ਜ਼ਿੰਦਗੀ ਚੋਂ ਕਾਲੀ ਬੋਲੀ ਰਾਤ ਉੱਡ ਗਈ ਆਕੜਾਂ ਦੀ ਹੋਛੀ ਜਿਹੀ ਔਕਾਤ ਉੱਡ ਗਈ ਆ ਮੇਰੇ ਵਿੱਚੋਂ ਮੇਰੇ ਵਾਲੀ ਜ਼ਾਤ ਉੱਡ ਗਈ ਐਬ ਤੇ ਫਰੇਬ ਦੀ ਬਰਾਤ ਉੱਡ ਗਈ ਜੀ ਸਾਡੇ ਤੇ ਕਰਮ ਸਾਈਆਂ ਵਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਹ ਤੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਇੰਨੀ ਹੱਥੀ ਮੰਗੀਆਂ ਦੁਆਵਾਂ ਉਹੀ ਹੱਥ ਅੱਜ ਸੁੱਖ ਨਾਲ ਦਾਨ ਦੇਣ ਵਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਕਮਾਈ ਹੋਈ ਆ ਗੀਤਾਂ ਦੇ ਭਾਂਡਿਆਂ ਚ ਪਾ ਕੇ ਵੰਡਣੀ ਅੰਬਰੋਂ ਖੁਮਾਰੀ ਜਿਹੜੀ ਆਈ ਹੋਈ ਆ ਅਸੀਂ ਵੀ ਵਿਉਂਤ ਜਿਹੀ ਬਣਾਈ ਹੋਈ ਆ ਜਿੰਨੀ ਵੀ ਇਲਾਹੀ ਏ ਕਮਾਈ ਹੋਈ ਆ ਗੀਤਾਂ ਦੇ ਭਾਂਡਿਆਂ ਚ ਪਾ ਕੇ ਵੰਡਣੀ ਅੰਬਰੋਂ ਖੁਮਾਰੀ ਜਿਹੜੀ ਆਈ ਹੋਈ ਆ ਆਜਿਜ਼ਾਂ ਦੇ ਕਾਰਜ ਸਵਾਰੇ ਮੌਲਾ ਨੇ ਰੰਗ ਫਿਰਦੌਸ ਵਾਲੇ ਵਾਰੇ ਮੌਲਾ ਨੇ ਅਲੱਗ ਦਾ ਫਰਿਸ਼ਤੇ ਵੀ ਸਾਰੇ ਮੌਲਾ ਨੇ ਜੀ ਖੁਸ਼ ਹੋ ਕੇ ਸਾਡੇ ਹੀ ਦੁਆਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਰੱਬ ਨੇ ਸੁਖਾਲੇ ਕਰਦੇ ਜਿੰਨੀ ਹੱਥੀ ਮੰਗੀਆਂ ਦੁਆਵਾਂ ਉਹੀ ਹੱਥ ਅੱਜ ਸੁੱਖ ਨਾਲ ਦਾਨ ਦੇਣ ਸੋਚ ਅੱਜ ਹਾਸੇ ਆਉਂਦੇ ਆ ਵੀ ਸਾਡੇ ਬੂਹੇ ਸੱਦੇ ਵੀ ਉਦਾਸੇ ਆਉਂਦੇ ਆ ਲੋਕਾਂ ਹਿੱਸੇ ਆਉਂਦੀ ਸਦਾ ਖੰਡ ਮਿਸ਼ਰੀ ਸਾਡੇ ਹਿੱਸੇ ਲੂਣ ਦੇ ਪਤਾਸੇ ਆਉਂਦੇ ਆ ਉਹੀ ਗੱਲਾਂ ਸੋਚ ਅੱਜ ਹਾਸੇ ਆਉਂਦੇ ਆ ਸਾਡੇ ਬੂਹੇ ਸੱਦੇ ਵੀ ਉਦਾਸੇ ਆਉਂਦੇ ਆ ਲੋਕਾਂ ਹਿੱਸੇ ਆਉਂਦੀ ਸਦਾ ਖੰਡ ਮਿਸ਼ਰੀ ਸਾਡੇ ਹਿੱਸੇ ਲੂਣ ਦੇ ਪਤਾਸੇ ਆਉਂਦੇ ਆ ਹੁਣ ਲੱਭੇ ਨਾ ਲਫ਼ਜ਼ ਸ਼ੁਕਰਾਨੇ ਕਹਿਣ ਨੂੰ ਸੁਬਾ ਸ਼ਾਮ ਕਰੀ ਦੇ ਬਹਾਨੇ ਕਹਿਣ ਨੂੰ ਅਤੱਕ ਸਰਤਾਜ ਅਫਸਾਨੇ ਕਹਿਣ ਨੂੰ ਤੂੰ ਮਣਾ ਮੂਹੀ ਵਰਕੇ ਵੀ ਕਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਜਿੰਨੀ ਹੱਥੀ ਮੰਗੀਆਂ ਦੁਆਵਾਂ ਉਹੀ ਹੱਥ ਅੱਜ ਸੁੱਖ ਨਾਲ ਦਾਨ ਦੇਣ ਵਾਲੇ ਕਰਦੇ ਹੋਰਾਂ ਦੀ ਹਮੈਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਦੇ ਇੱਕ ਫਰਮਾਇਸ਼ ਹੈ ਜੀ ਪਤਾ ਨਹੀਂ ਕਿਹਦੀ ਹੈ ਵੈਸੇ ਉੱਪਰ ਲਿਖਿਆ ਇਹੀ ਹੋਇਆ
ਅੱਛਾ ਇਹ ਵੀ ਬੜਾ ਮਲੂਕ ਜਿਹਾ ਗੀਤ ਹੈ ਜੇ ਤੁਸੀਂ ਨੱਚ ਵੀ ਸਕਦੇ ਹੋ ਸੁਣਨ ਵਾਲੇ ਸੁਣ ਵੀ ਸਕਦੇ ਇਹ ਬੜਾ ਡੈਡਲੀ ਕੰਬੀਨੇਸ਼ਨ ਹੈ ਹੋਟਲੇ ਸੂਰ ਜਾਤਾਂ ਚੜ੍ਹਦੀ ਏ ਲੋਰਵੇ ਆ ਵੇਖ ਲਾਂਡਰਾਂ ਦੇ ਵੱਲੋਂ ਉੱਡਦੇ ਨੇ ਮੋਰਵੇ ਢਲੇ ਸੂਰ ਜਾਤਾਂ ਚੜ੍ਹਦੀਆਂ ਲੋਰਵੇ ਤੇਰੇ ਪਿੰਡ ਵੱਲੋਂ ਉੱਡਦੇ ਨੇ ਮੋਰਵੇ ਹੋਰੇ ਕਾਹਤੋਂ ਜਾਵਾਂ ਘੜੀ ਮੁੜੀ ਛੱਤ ਨੂੰ ਏ ਮੁਹੱਬਤਾਂ ਨੇ ਮਾਰਿਆ ਏ ਮੱਤ ਨੂੰ ਤੂੰ ਲਾਵਾਂ ਲੈ ਕੇ ਰੱਖ ਲਾਂ ਬੇਡਮ ਲੱਕ ਲੱਕ ਅਸੀਂ ਤੇ ਸੋਹਾਂ ਚੱਕ ਲਾਂ ਬੇਡਮ ਲੱਕ ਲੱਕ ਉਹ ਲਾਵਾਂ ਲੈ ਕੇ ਰੱਖ ਲਾਂ ਬੇਡਮ ਲੱਕ ਲੱਕ ਲਾ ਅਸੀਂ ਤੇ ਸੋਹਾਂ ਚੱਕ ਲਾਂ ਬੇਡਮ ਲੱਕ ਲੱਕ ਲਾ ਖੇਡਾਂ ਖੇਡੀਆਂ ਉਹ ਰਾਹ ਪਿਆਰ ਦੀਆਂ ਵਿੰਗੀਆਂ ਤੇ ਟੇਡੀਆਂ ਤਾਂ ਵੀ ਆਸ਼ਕਾਂ ਇਸ਼ਕ ਖੇਡਾਂ ਖੇਡੀਆਂ ਸਿੱਟੇ ਪੈ ਗਏ ਨੇ ਬਾਜਰੇ ਜਵਾਰ ਤੇ ਆ ਡੱਗਾ ਵੱਜਦਾ ਏ ਬਾਹਰਲੀ ਬਾਜ਼ਾਰ ਤੇ ਰਾਹਾਂ ਦੀ ਧੂੜ ਫੱਕਦਾ ਬੇਡਮ ਲੱਕ ਲੱਕ ਲਾ ਮਸੀਤੇ ਸੋਹਾਂ ਚੱਕ ਲਾ ਬੇਡਮ ਲੱਕ ਲੱਕ ਤੂੰ ਦਾਵਾਂ ਲੈ ਕੇ ਰੱਖ ਲਾ ਬੇਡਮ ਲੱਕ ਲੱਕ ਲਾ ਮਸੀਤੇ ਸੋਹਾਂ ਚੱਕ ਲਾ ਬੇਡਮ ਲੱਕ ਲੱਕ ਲਾ ਮੈਨੂੰ ਆਉਂਦੇ ਨੇ ਖਿਆਲ ਬੜੇ ਚੰਦਰੇ ਬੋਲ ਸਕਦੀ ਨਾ ਬੁੱਲੀਆਂ ਤੇ ਜੰਦਰੇ ਉਹ ਮੈਨੂੰ ਆਉਂਦੇ ਨੇ ਖਿਆਲ ਬੜੇ ਚੰਦਰੇ ਬੋਲ ਸਕਦੀ ਨਾ ਬੁੱਲੀਆਂ ਤੇ ਜੰਦਰੇ ਕਦੇ ਹੁੰਦੀਆਂ ਸਹੇਲੀਆਂ ਸੀ ਖਾਸੀਆਂ ਅੱਜ ਕੱਲੀਆਂ ਦੇ ਨਾਲ ਨੇ ਉਦਾਸੀਆਂ ਤੂੰ ਹਾਲ ਆ ਕੇ ਤੱਕ ਜਾ ਬੇਡਮ ਲੱਕ ਲੱਕ ਮਸੀਤੇ ਸੋਹਾਂ ਚੱਕ ਲਾ ਬੇਡਮ ਲੱਕ ਲੱਕ ਤੂੰ ਨਾਵਾਂ ਲੈ ਕੇ ਰੱਖ ਲਾ ਬੇਡਮ ਲੱਕ ਲੱਕ ਦਾ ਚਲੋ ਕੁੜੀਆਂ ਹੁਣ ਗਾਇਓ ਤੁਸੀਂ ਉਹ ਕਿੱਦਾਂ ਚੜ ਕੇ ਚੁਬਾਰੇ ਮਾਰਾ ਹਾਕਵੇ ਆਇਆ ਵੱਡੇ ਸਰਦਾਰਾਂ ਵੱਲੋਂ ਸਾਕਵੇ ਉਹ ਕਿੱਦਾਂ ਚੜ ਕੇ ਚੁਬਾਰੇ ਮਾਰਾ ਹਾਕਵੇ ਆਇਆ ਵੱਡੇ ਸਰਦਾਰਾਂ ਵੱਲੋਂ ਸਾਕਵੇ ਵੇ ਤੂੰ ਰੋਕ ਲੈ ਪਹਾੜ ਹੁਣ ਰਾਈ ਨੂੰ ਉਹਨਾਂ ਸਾਕ ਦੇ ਕੇ ਭੇਜਿਆ ਏ ਨਾਈ ਨੂੰ ਪਿੱਛੇ ਹੀ ਕਿਤੇ ਡੱਕ ਲਾ ਬੇਡਮ ਲੱਕ ਲੱਕ ਲਾ ਮਸੀਤੇ ਸੋਹਾਂ ਚੱਕ ਲਾ ਬੇਡਮ ਲੱਕ ਲੱਕ ਲਾ ਤੂੰ ਨਾਵਾਂ ਲੈ ਕੇ ਰੱਖ ਲਾ ਬੇਡਮ ਲੱਕ ਲੱਕ ਲਾ ਮਸੀਤੇ ਸੋਹਾਂ ਚੱਕ ਲਾ ਬੇਡਮ ਲੱਕ ਲੱਕ ਲਾ ਉਨੀ ਹਵਾ ਉਗੇ ਹੋ ਮੇਰੇ ਸਰਤਾਜ ਨੂੰ ਹੁਣ ਰੱਖ ਲਵੇ ਲੱਗੀਆਂ ਦੀ ਲਾਜ ਨੂੰ ਉਨੀ ਹਵਾ ਉਗੇ ਹੋ ਮੇਰੇ ਸਰਤਾਜ ਨੂੰ ਹੁਣ ਰੱਖ ਲਵੇ ਲੱਗੀਆਂ ਦੀ ਲਾਜ ਨੂੰ
ਚੁੱਲ੍ਹੇ ਚੱਖੜ ਤੇ ਫੁੱਲ ਮੁਰ ਜਾਵੇ ਨਾ, ਇਹਨਾਂ ਸੱਤਰਾਂ ਦੀ ਬੈਕ ਉੱਠ ਜਾਵੇ ਨਾ, ਹਥੇਲੀ ਨਾਲ ਚੱਕ ਲਵੇ ਡੰਮ ਲੱਗ ਲੱਕ ਲਮ ਸੀ ਤੇ ਦੋਹਾਂ ਚੱਕ ਲਵੇ ਡੰਮ ਲੱਗ ਦੁਦਾਵਾਂ ਲੈ ਕੇ ਰੱਖ ਲਵੇ ਡੰਮ ਲੱਗ ਲੱਕ ਲਮ ਸੀ ਤੇ ਦੋਹਾਂ ਚੱਕ ਲਵੇ ਡੰਮ ਲੱਗ ਲੈ ਵੇ ਜਾਨੀਆਂ ਪਤਲੀਆਂ ਸੁਰਖ ਹੋਈਆਂ ਕਿਤੇ ਗੋਲ ਪੁਗਾਏ ਨੇ ਲਾਲੀਆਂ ਚੁੱਪ ਚਾਪ ਤਰਕਾਲਾਂ ਨਾਲ ਸਾਂਝ ਪਾ ਲਈ ਉਹਾਂ ਦੂਰ ਤੋਂ ਦਿਸਦੀਆਂ ਟਾਲੀਆਂ ਨੇ ਹੋਵੇ ਰਕੂਕ ਵਜੀ ਕਿਤੋਂ ਵੇਦਨਾ ਦੀ ਜਿਹਨੇ ਸ਼ਾਮ ਦੀ ਸੁੰਨ ਨੂੰ ਤੋੜ ਦਿੱਤਾ ਮੇਰੇ ਦਿਲ ਦੇ ਅੱਲੜ ਬਨੇਰਿਆਂ ਨੂੰ ਕਿਸੇ ਮਹਿਕ ਦੇ ਇਸ਼ਕ ਨਾਲ ਜੋੜ ਦਿੱਤਾ ਇੱਕ ਤਾਂ ਮਜੀਸ਼ੀਅਨਾਂ ਦੀਆਂ ਅੱਡ ਫਰਮਾਇਸ਼ਾਂ ਨੇ ਇਹ ਜਲਸਾ ਗਾਉਣ ਨੂੰ ਕਹਿ ਰਿਹਾ ਗਾਉਣਾ ਨਹੀਂ ਚਾਹੀਦਾ ਵੈਸੇ ਮੈਨੂੰ ਲੱਗਦਾ ਪੁਡਾਰੀਆਂ ਦਾ ਗਾ ਲਿਆ ਹੁਣ ਜਾਮਾ ਗਾਉਂਦੇ ਹਾਂ ਅੱਛਾ ਜਲਸਾ ਜਾਂ ਜਾਮਾ ਜਾਮਾ ਤਾਂ ਗਾਉਣਾ ਹੀ ਆ ਜਲਸਾ ਪਹਿਲਾਂ ਗਾ ਲਈਏ ਕਿ ਨਹੀਂ ਫਿਰ ਡੁੱਬਣਾ ਪਿੱਛੇ ਗਾ ਲਾਂਗੇ ਚਲੋ ਦੋ ਲਾਈਨਾਂ ਗਾ ਕੇ ਦੇਖਦੇ ਹਾਂ ਹਾਂ ਦੀਪੂ ਉਹ ਤਾਂ ਸੁਣਾ ਦੇ ਟੈਂਪੋ ਦੀਪੂ ਕਲਿੱਕ ਨਹੀਂ ਸੁਣਦੇ ਅੱਛਾ ਇਹ ਪਰਟੀਕੁਲਰ ਸਾਡਾ ਇੱਕੋ ਇੱਕ ਗਾਣਾ ਹੈ ਜਿੱਥੇ ਵੈਸਟਰਨ ਡਾਂਸ ਹੋ ਸਕਦਾ ਸੋ ਯੂ ਮੇ ਸਟੈਂਡ ਔਨ ਲਾਈਕ ਜੰਪ ਚਾਨਣੀ ਨੇ ਪੁੰਨਿਆ ਤੇ ਜਲਸਾ ਲਗਾਇਆ ਸੱਤਾ ਝੀਲ ਨੂੰ ਵੀ ਆਇਆ ਚੰਦ ਮੁੱਖ ਮਹਿਮਾਨ ਸੀ ਚਾਨਣੀ ਨੇ ਪੁੰਨਿਆ ਤੇ ਜਲ ਸਾ ਲਗਾਇਆ ਸੱਤਾ ਝੀਲ ਨੂੰ ਵੀ ਆਇਆ ਚੰਦ ਮੁੱਖ ਮਹਿਮਾਨ ਸੀ ਰਿਸ਼ਮਾ ਨੇ ਰਿਸ਼ਮਾ ਨੇ ਰਿਸ਼ਮਾ ਨੇ ਦੂਧੀਆ ਜੇ ਪਾਈ ਸੀ ਪੋਸ਼ਾਕ ਮਾਰੀ ਤਾਰਿਆਂ ਨੂੰ ਹਾਕੋਂ ਤਾਂ ਹੋ ਰਹੀ ਜਹਾਨ ਸੀ ਉਹ ਤਾਂ ਹੋ ਰਹੀ ਜਹਾਨ ਸੀ ਉਹ ਤਾਂ ਹੋ ਰਹੀ ਜਹਾਨ ਸੀ
ਉੱਡਿਆ ਫਿਰੇ ਬੱਦਲੀਆਂ ਦੇ ਓਲੇ ਸ਼ਾਮੀ ਕਿਸੇ ਨਾਲ ਨਾ ਬੋਲੇ ਜੀ ਉਹ ਲੁੱਕਾ ਛੁੱਪੀ ਖੇਲਦਾ ਸੂਰਜ ਵੀ ਹੋਇਆ ਫਿਰੇ ਬੱਦਲੀਆਂ ਦੇ ਓਲੇ ਕਿਸੇ ਨਾਲ ਨਾ ਬੋਲੇ ਜੀ ਉਹ ਲੁੱਕਾ ਛੁੱਪੀ ਖੇਲਦਾ ਮਾੜੀ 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 ਠੰਡਕ ਹਵਾਵਾਂ ਵਿੱਚ ਹੋਈ ਸਨ ਆਉਂਦੀ ਖੁਸ਼ਬੋਈ ਰੰਗ ਵੇਖ ਕੇ ਤੂੰ ਮੇਲਦਾ ਰੰਗ ਵੇਖ ਕੇ ਤੂੰ ਮੇਲਦਾ ਉਹ ਰੰਗ ਵੇਖ ਕੇ ਤੂੰ ਮੇਲਦਾ ਸ਼ੀਸ਼ੇ ਵੇਖ ਹੋਈਆਂ ਨੇ ਜਵਾਨ ਇਹੀ ਧੁੱਪਾਂ ਨੂੰ ਗੁਮਾਨ ਦੱਸੋ ਕਿਹੜਾ ਸਾਡੇ ਮੇਚ ਦਾ ਪਾਣੀਆਂ ਦੇ ਸ਼ੀਸ਼ੇ ਵੇਖ ਹੋਈਆਂ ਨੇ ਜਵਾਨ ਧੁੱਪਾਂ ਨੂੰ ਗੁਮਾਨ ਦੱਸੋ ਕਿਹੜਾ ਸਾਡੇ ਮੇਚ ਦਾ ਮੌਸਮਾਂ ਨੇ ਮੌਸਮਾਂ ਨੇ ਮੌਸਮਾਂ ਨੇ ਦਿੱਤੇ ਫਿਰ ਬਿਆਨ ਵੀ ਜਵਾਬੀ ਤੇਰਾ ਕਾਲੇ ਰੰਗ ਦਾ ਤਵੀਤ ਨੀ ਵਿੱਚ ਸਾਂਭੇ ਹੋਏ ਨੇ ਗੀਤ ਓਨੀ ਤੂੰ ਮਾਹੀ ਸਰਤਾਜ ਦੇ ਸੁਣਿਆ ਕਿ ਤੇਰਾ ਕਾਲੇ ਰੰਗ ਦਾ ਤਵੀਤ ਵਿੱਚ ਸਾਂਭੇ ਹੋਏ ਨੇ ਗੀਤ ਨੀ ਤੂੰ ਮਾਹੀ ਸਰਤਾਜ ਦੇ ਹੋਵੇ ਤਾਂ ਜੇ ਹੋਵੇ ਤਾਂ ਜੇ ਹੋਵੇ ਤਾਂ ਜੇ ਹੋਵੇ ਸੱਚੀ ਇਹੋ ਜਿਹੀ ਪ੍ਰੀਤ
आओ जी एडी जदोजहद तो बाद इनिया गुजारिशा फरमाइशा तो बाद डॉक्टर सतेंद्र सरताज गाउन जा रहे ने यामा सीजीसी कैंपस लांडरा दे विच लेट्स सी व्हाट्स हैपनिंग जाली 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 वैलियां दा कट हो गया एक मार्केट शहर सी मोहाली के कहंदे टली होके नचणा दा बोतलां मंगा लियां चाली के चालियां जो एक बच गई गए डोल दे जी खरड़ो को राली के उथे जाके याद आ गई है कि अक्सर में तो काली के मुड़े जदों चंडीगढ़ नु देखी जिप्सी ट्रैफिक वाली के तीन जने यम दे सके पर कहंदा खिच दे बूट लैनी हुंदे मैं बुलेट कित्थों लै लवां साडा तां कोई अंकल वी है नी जिहनूं कह लवां नी नाले चेयरमैन केड़ा साडा मामा नी प्रेसिडेंट केड़ा साडा मामा नी हो दस की पांदी
ਲਾਉਣਗੇ ਦਿੱਲੀ ਤੱਕ ਸੱਦ ਲਿਆ ਸੀ ਓਬਾਮਾ ਉਹ ਸੀ ਜੀ ਸੀ ਚ ਆਜੂ ਟਰੰਪ ਤੇਰਾ ਮਾਮਾ ਨੀ ਹੋਰ ਦੱਸ ਕੀ ਕਾਲਦੀ ਸ਼ਮੀਤ ਪੱਟੇ ਉੱਤੇ ਤਿੰਨ ਧਾਰੀਆਂ ਨੱਚਣ ਨੀ ਦਿੰਦੀਆਂ ਕਬੀਲਦਾਰੀਆਂ ਔਰ ਸ਼ਮੀਤ ਪੱਟੇ ਉੱਤੇ ਤਿੰਨ ਧਾਰੀਆਂ ਨੱਚਣ ਨੀ ਦਿੰਦੀਆਂ ਕਬੀਲਦਾਰੀਆਂ ਜੋ ਵੀ ਕਰਨਾ ਹੈ ਹੁਣੇ ਯਾਰ ਕਰ ਲੈ ਪਿਆਰ ਕਰ ਲੈ ਮੈਂ ਆਦਾ ਪਿਆਰ ਕਰ ਲੈ ਤੁਸੀਂ ਕਹਿਣਾ ਬੱਲੇ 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 ਹੁਣ ਰੌਲਾ ਪਾ ਕੇ ਗੁਬਾਰ ਕੱਢ ਦੋ ਜਿਹੜਾ ਵੀ ਕੱਟਣਾ ਚੀਕਾਂ ਜਿਹੜੀਆਂ ਮਾਰਨੀਆਂ ਮਾਰ ਦੋ ਵਨ ਟੂ ਥ੍ਰੀ ਕੱਲੀ ਦੇਖ ਕੇ ਫਤਿਹ ਬੁਲਾਈ ਸੀ ਬੈਗੀ ਰੌਲਾ ਪਾ ਕੇ ਫੋਨ ਤੇ ਸੱਦ ਲਿਆ ਐਸ ਐਚ ਓ ਨੂੰ ਤੇਰਵੀਂ ਗੱਲ ਬਣਾ ਕੇ ਜੀ ਅਸੀਂ ਤਾਂ ਉਸਨੂੰ ਕੁਝ ਨੀ ਆਖਿਆ ਅਸੀਂ ਤਾਂ ਉਸਨੂੰ ਕੁਝ ਨੀ ਆਖਿਆ ਰੱਖ ਲਿਆ ਮਨ ਸਮਝਾ ਕੇ ਨੀ ਮਗਰੋਂ ਰੋਵੇਂਗੀ ਮਿੱਤਰਾਂ ਨੂੰ ਸਜ਼ਾ ਨਾਕੇ ਵਾਲਿਆਂ ਨਾ ਪੌਣੀ ਪੈ ਗਈ ਸੀ ਲਿਹਾਜ਼ ਵੀ ਉਹ ਤੁਹਾਡੇ ਵਾਲੇ ਕੰਮ ਸਾਰੇ ਕਰਦਾ ਰਿਹਾ ਸਰਤਾਜ ਵੀ ਉਹ ਕੀਤਾ ਪੀਯੂ ਵਿੱਚ ਜੀ ਦੇ ਲਈ ਡਰਾਮਾ ਮੈਂ ਸਰੋਜਨੀ ਚ ਕੀਤਾ ਸੀ ਡਰਾਮਾ ਕਿ ਹੁਣ ਖੁਰ ਕੀ ਪਾਲਦੀ ਇੱਕ ਦੇ
ने पढ़ाई वाले किन्ने ने चढ़ाई वाले केड़े केड़े मार देने गेड़ी किन्ने जाने लांडरा तो किन्ने ने कड़ूए दे तो केड़े केड़े पढ़ दे चंदेड़ी किन्ने ने पढ़ाई वाले किन्ने ने चढ़ाई वाले केड़े केड़े मार देने गेड़ी किन्ने जाने लांडरा तो किन्ने ने कड़ूए दे तो केड़े केड़े पढ़ दे चंदेड़ी मौजा वाली रुत है जी जचना भी चाहिदा नाल नाल गौर पर रखिए पढ़ाई दा डिग्री दा चप्पू लाला जिंदगी नू मित्रा वे आपे पार लग जूगी बेड़ी किन्ने जाने लांडना तो किन्ने ने चढ़ूए तो केड़े केड़े पढ़ते चंदेड़ी किन्ने ने पढ़ाई वाले किन्ने ने चढ़ाई वाले केड़े केड़े मार दे ने गेड़ी चलो हुण पुछ लईए कुड़ियों की हाल है थोनू सरताज वालों सत श्री अकाल है केनू केनू आउंदी है पंजाबी ते दसो इत्थे गिद्दा पाउण वाली केड़ी केड़ी किन्ने जाने लांडरां तो किन्ने ने कड़ूए तो केड़े केड़े आओ जी गाना लास्ट गा के खत्म करिए ते जित दे निशान सदा लाए जांदे झंडे नाल पहला वार कदमां दा पिछों वार खंडे नाल जित दे निशान सदा पहला वार कदमां दा चार ही तरीके आना बंदा करे कम सदा डंडे नाल जित दे निशान सदा लाए जांदे झंडे नाल पहला वार कलमां दा पिछों वार खंडे नाल ਤੁਸੀਂ ਜੋ ਵੀ ਆਖੋ ਇਹੋ ਸ਼ਾਮੀ ਘੁੱਟ ਲਾਈ ਲੈਂਦੇ ਨਸ਼ਾ ਜੇ ਨਹੀਂ ਹੁੰਦਾ ਚੱਲੋ ਸਿਰ ਤਾਂ ਘੁਮਾਈ ਲੈਂਦੇ ਪੀਣ ਵਾਲੇ ਪੀਣ ਦਾ ਜੁਗਾੜ ਤਾਂ ਬਣਾਈ ਲੈਂਦੇ ਪੀਣ ਵਾਲੇ ਪੀਣ ਦਾ ਜੁਗਾੜ ਤਾਂ ਬਣਾਈ ਲੈਂਦੇ ਅੰਡੇ ਨਾਲ ਗੰਡੇ ਨਾਲ ਖਾਰੇ ਨਾਲ ਠੰਡੇ ਨਾਲ ਪਿਆਰ ਨਾਲ ਲਾਲ ਜਿਹਦਾ ਡੰਡੇ ਨਾਲ ਜੱਤਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ
ਰੱਬ ਬਣਾਉਣਾ ਪੈਂਦਾ ਸੁਣ ਸਰਤਾਜ ਪੁੱਤਵਾਰ ਕਹਿ ਵੀ ਗਾਉਣਾ ਪੈਂਦਾ ਇਸ ਮਜਲਿਸ ਦਾ ਆਖਰੀ ਸ਼ੇਰ ਸਾਹਿਬ ਕਮਾਲ ਦਾ ਸਵੇ ਨਾਨਕ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਜਿਨ੍ਹਾਂ ਤੋਂ ਮੁਤਾਸਿਰ ਹੋ ਕੇ ਮੈਂ ਅਫਸਾਨਾ ਲਿਖਿਆ ਸੀ ਉਹਨਾਂ ਨੇ ਪਹਿਲਾ ਵਾਰ ਕਲਮ ਦਾ ਕੀਤਾ ਜ਼ਫਰਨਾਮਾ ਲਿਖੇ ਜ਼ਬਾਨੇ ਫਾਰਸੀ ਦੇ ਵਿੱਚ ਔਰੰਗਜ਼ੇਬ ਨੂੰ ਕੀ ਲਿਖਦੇ ਨੇ ਚੂੰਕਾਰ ਅਜ਼ਮਾ ਹੀਲ ਤੇ ਦਰਗੁਜ਼ਸ਼ਤ ਹਲਾਲਸਤ ਬੁਰਦਨ ਬਾ ਸ਼ਮਸ਼ੀਰ ਦਸਤ ਨਾ ਪੇਚੀ ਦਾ ਮੂਏ ਨਾ ਰੰਜੀ ਦਾ ਤੰ ਕੇ ਬੇਰੂ ਖੁਦਾ ਵਰਦ ਦੁਸ਼ਮਨ ਸ਼ਿਕੰ ਨਾ ਤਾਨੰ ਕੇ ਈ ਮਰਦ ਪੈਮਾ ਸ਼ਿਕੰ ਕੇ ਦੌਲਤ ਪਰਸਤੋ ਕੇ ਈਮਾ ਵਿਗਨ ਪੱਥਰਾਂ ਦੇ ਵਰਗਾ ਫੇ ਜਿਗਰਾ ਬਣਾਉਣਾ ਪੈਂਦਾ ਸੁਣ ਸਰਤਾਜ ਲਹੂ ਵੇਖ ਕੇ ਵੀ ਗਾਉਣਾ ਪੈਂਦਾ ਉਹਨਾਂ ਨੇ ਕੀ ਪੁੱਜਣਾ ਏ ਮੰਜ਼ਿਲਾਂ ਤੇ ਦੱਸੋ ਭਲਾ ਜਿਹੜੇ ਰਾਹ ਛੱਡ ਪੈ ਗਏ ਪੈਰੀ ਚੁੱਪੇ ਕੰਡੇ ਨਾਲ ਜਿੱਤ ਦੇ ਨਿਸ਼ਾਨ ਸਦਾ ਬੰਦਾ ਵਾਲ ਕਲਮਾਂ ਦਾ ਚਾਰ ਵੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ ਯੋਗ ਨਾਲ ਪਿਆਰ ਨਾਲ ਨਾਲ ਜੁੜਾ ਡੱਡੇ ਨਾਲ ਜਿੱਤ ਦੇ ਨਿਸ਼ਾਨ ਸਦਾ ਜਿੱਤ ਦੇ ਨਿਸ਼ਾਨ ਸਦਾ ਜਿੱਤ ਦੇ ਨਿਸ਼ਾਨ ਸਦਾ ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਸਾਡੀ ਹਾਜ਼ਰੀ ਇੰਨੀ ਪ੍ਰਵਾਨ ਕਰਿਓ ਮੁੜ ਮਿਲਾਂਗੇ ਰੱਬ ਮਿਲਾਏ ਜੇਕਰ ਮੇਰ ਰੱਖਣਾ ਜੀ ਤੇ ਪਛਾਣ ਲੈਣਾ ਮੁੜ ਸੀ ਜੀ ਸੀ ਨੂੰ ਆਏ ਜੇਕਰ ਦੋ ਘੜੀਆਂ ਬੈਠ ਕੇ ਸੁਣ ਜਾਇਓ ਇਹੋ ਸ਼ਾਇਰ ਕਦੀ ਕੁਝ ਗਾਏ ਜੇਕਰ ਸਰਤਾਜ ਦੀ ਝੋਲੀ 'ਚ ਪਾ ਦੇਣਾ ਹੋਵੇ ਆਪ ਜੀ ਦੀ ਕੋਈ ਰਾਏ ਜੇਕਰ ਕਿਸੇ ਦੀ ਸ਼ਾਨ ਦੇ ਖਿਲਾਫ਼ ਕੋਈ ਲਫ਼ਜ਼ ਕਿਹਾ ਗਿਆ ਹੋਵੇ ਇਸੇ ਸਟੇਜ ਤੋਂ ਇਸੇ ਮਾਈਕ ਤੋਂ ਗੁਸਤਾਖੀ ਮਾਫ਼ੀ ਚਾਹੁੰਦੇ ਹਾਂ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਸੋਹਣੀਆਂ ਡਿਗਰੀਆਂ ਹੋਣ ਸੋਹਣੀਆਂ ਨੌਕਰੀਆਂ ਲੱਗਣ ਸੋਹਣੀਆਂ ਸ਼ਾਦੀਆਂ ਹੋਣ ਫਿਰ ਦੁਬਾਰਾ ਮਿਲਾਂਗੇ ਜੜ੍ਹਦੀ ਕਲਾ ਰੱਬ ਰੱਖਾ ਸਤਿ ਸ਼੍ਰੀ ਅਕਾਲ